आ मेरे हाथ च एक चीज है, इनू असी रबड़ करना रगड़ना ते कोई चीज निकल के हाजिर होनी है तुहाडे सामने। ए लो जी 1 2 3 ओए आ की आ गया लाई लो जी पीता लाता आ गया नैती। लत कहिंदे ओह हुंदा जिहड़ा सिरे दा नकम्मा बंदा हुंदा, सिरे दा विलड़ बंदा हुंदा, ते भाई इह लत लग्गिया किवें नाम लग्गिया? लग्गिया पता किद्दां, इह कहिंदे हुंदे आ ना उहनां दा ही चलदा हुंदा जिन्हां च गल्लबात हुंदी है। ये दुनिया चप करवानी पैंदी है, ये करदी नहीं करवानी पैंदी है। ਤੁਹਾਨੂੰ ਡਰ ਨਹੀਂ ਜਾਂਦੇ ਕਿਵੇਂ ਜਵਾਕ? ਨਹੀਂ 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 ਵੀਰੇ, ਡਰਦੇ ਜਵਾਕ ਡਰਦੇ ਆ, ਜਿਹੜੀ ਗੱਲ ਜਾਇਜ਼ ਆ ਹਨਾ। ਡਰਦੇ ਜਵਾਕ ਉਹ ਕਹਿੰਦੇ ਨੇ ਤੇਰੀ ਨੂੰ ਮਲੇ ਹਾ ਕੀ ਆ ਗਿਆ, ਤੇਰੀ ਨੂੰ ਮਲੇ ਹਾ ਕੀ ਆ ਗਿਆ। ਜਦੋਂ ਦੇ ਜੰਮੇ ਹੈ ਕਲਸ਼ ਨੇ ਹੈ ਕਲਸ਼ ਨੇ ਰਵਾਂਗੇ, ਨਜ਼ਾਰੇ ਲੈਣੇ ਹੈ ਨਜ਼ਾਰੇ ਲਵਾਂਗੇ। ਮੈਂ ਛੋਟੀ ਉਮਰ ਤੋਂ ਹੀ ਨਜ਼ਾਰੇ ਲੈਂਦਾ, ਮੈਂ ਬਾਈ ਦੁਨੀਆਂ 'ਚ ਵੜਿਆ ਹੀ ਨਹੀਂ। ਦੁਨੀਆਂ ਚੱਲਦੀ ਹੈ ਆਏ ਨੂੰ, ਮੈਂ ਚੱਲਦਾ ਆਏ ਨੂੰ, ਇਹ ਮੇਰੀ ਜ਼ਿੰਦਗੀ ਆ ਯਾਰ, ਮੈਂ ਜਿਵੇਂ ਮਰਜ਼ੀ ਕੱਢਾਂ। ਅੱਛਾ ਬਈ, ਪੜ੍ਹਾਈ ਲਿਖਾਈ ਦੀ ਤੁਸੀਂ ਗੱਲ ਕੀਤੀ ਹੈ, ਪੀਤੇ ਲੱਤ ਨੇ ਕਿੰਨੀ ਪੜ੍ਹਾਈ ਕੀਤੀ ਹੈ ਹੁਣ ਤੱਕ? 8ਵੀਂ 'ਚ ਮੈਂ 3 ਵਾਰੀ ਫੇਲ ਹੋਇਆ, 5ਵੀਂ 'ਚ ਵੀ ਫੇਲ ਹੋਇਆ ਹਨਾ, ਅਤੇ +2 ਵੀ ਫੇਲ ਹੋਇਆ, ਫੇਲ ਹੀ ਹੋਏ ਹੈ ਫੇਲ। ਅਤੇ ਕਦੇ ਪਰ ਆਪਾਂ ਨੂੰ ਇਹ ਕੋਈ ਚੱਕਰ ਨਹੀਂ ਵੀ ਫੇਲ ਹੋਇਆ, ਫੇਲ ਵੀ ਉਹ ਬੰਦੇ ਹੀ ਹੁੰਦੇ ਹੁੰਦੇ ਜਿਹਨਾਂ 'ਚ ਕੋਈ ਗੱਲਬਾਤ ਹੁੰਦੀ ਹੈ। ਇਹ ਗੱਲਬਾਤ ਕਰਾਉਣੀ ਪੈਂਦੀ ਹੈ ਹੁਣ, ਆਹ ਕੀਦਾ ਇਹ ਵੀ ਗੱਲਬਾਤ ਹੀ ਹੈ, ਮੈਂ ਫੇਲ ਹੋਣ ਦਾ ਕਾਰਨ ਆਹ ਮੇਰੀ ਗੱਲਬਾਤ ਹੈ ਵੀਰੇ। ਜੇ ਕੁਛ ਕਰਨਾ ਨਾ ਪਹਿਲਾਂ ਫੇਲ ਹੋਣਾ ਹੁੰਦਾ। ਬਈ ਜਿਹੜਾ ਤੁਹਾਡਾ ਹੋਲੀ ਆ ਹਨਾ, ਟੀ ਸ਼ਰਟ ਵੀ ਮੈਂ ਦੇਖਿਆ ਵੀ ਤੁਸੀਂ ਪੁੱਠੀ ਪਾਈ ਵੀ ਆ, ਤੇ ਨਿੱਕਰ ਥੱਲੇ ਤੁਸੀਂ ਪਾਈ ਆ, ਬੂਟ ਪਾ ਰੱਖਿਆ ਨਾਲਾ ਵੀ ਮਤਲਬ ਲੁਮਕਦਾ ਹਨਾ, ਇਹ ਗੈਟਅਪ ਇਹ ਕਿਵੇਂ ਮਤਲਬ ਵੀ ਸਾਰਾ ਕੁਛ ਉਲਟੀ ਕਰਨਾ ਆਪਾਂ? ਮੈਂ ਤੈਨੂੰ ਕਹਿ ਦਿਆਂ ਤੂੰ ਐਂ ਕਰ ਗਲਤ ਗੱਲ ਹੈ, ਮੈਂ ਤੈਨੂੰ ਕਹਿ ਦਿਆਂ ਆਹ ਕਰ ਇਹ ਗਲਤ ਗੱਲ ਹੈ ਨਾ, ਇਹ ਤਾਂ ਮੇਰੀ ਥਿੰਕਿੰਗ ਹੈ। ਮੈਂ ਆਪਦਾ ਗੈਟਅਪ ਮੇਰਾ ਤਾਂ ਸ਼ੁਰੂ ਤੋਂ ਆਇਆ, ਮੈਂ ਤਾਂ ਰਹਿੰਦੇ ਹੀ ਆਇਆ, ਪਰ ਮੈਂ ਕਿਸੇ ਦੇ ਧੀ ਪੁੱਤ ਨੂੰ ਵਿਗਾੜ ਕੇ ਬਈ ਮੈਂ ਕਿਹੜੇ ਮੈਡਲ ਲੈਣ ਨੂੰ ਫਿਰਦਾ? ਕੁਦਰਤ ਨੇ ਮੈਨੂੰ ਮੈਡਲ ਦੇ ਤਾ ਜਿਹੜਾ ਦੇਣਾ ਸੀ। ਮੈਂ ਕਹੂੰਗਾ ਥੋੜ੍ਹਾ ਜਿਹਾ ਘੁੰਮਿਓ ਤੁਸੀਂ ਇੱਧਰ ਨੂੰ, ਪਿੱਛੇ ਘੁੰਮਿਓ ਮਾੜਾ ਜਿਹਾ, ਇਹ ਇੱਥੇ ਬਾਈ ਤੁਸੀਂ ਦੇਖੋ ਨਾਇਕੀ ਦਾ ਇੱਕ ਬ੍ਰਾਂਡ ਬਣਾਇਆ ਹੋਇਆ, ਜਿਹੜਾ ਨਾਇਕੀ ਦਾ ਸਟਿੱਕਰ ਹੁੰਦਾ। ਬਾਈ ਕਦੋਂ ਅਸਤਰਾ ਲਵਾਉਣਾ, ਕਦੋਂ ਐਂ ਕਰਦਾ, ਇਹ ਲੋਕਾਂ ਦਾ ਮਤਲਬ ਹੀ ਨਹੀਂ ਇਹ ਸਵਾਲ ਪੁੱਛਣ ਦਾ ਹਨਾ। ਲੋਕੀ ਤਾਂ ਵੀਰੇ ਜਿਉਣ ਨਹੀਂ ਦਿੰਦੇ, ਮੈਂ ਤਾਂ ਜਿਉਂ ਕੇ ਵਿਖਾਉਣਾ ਵੀ ਤੁਸੀਂ ਆਪਦਾ ਖਾਓ ਆਪਦਾ ਪਾਓ, ਕੰਮ ਕਰੋ ਮਿਹਨਤ ਕਰੋ। ਮੇਰੀ ਦਾੜੀ ਐਂ ਰੱਖੀ ਹੈ, ਇਹ ਮੈਨੂੰ ਚੰਗੀ ਲੱਗਦੀ ਹੈ, ਲੋਕੀ ਮੈਨੂੰ ਕੁਛ ਆਖੀ ਜਾਣ ਨਥਿੰਗ। ਹੁਣ ਮੈਨੂੰ ਕੋਈ ਐਟਮ ਕਹਿੰਦਾ ਕਿਤੇ ਵੀ ਜਾਂਦਾ ਮੈਂ, ਕੋਈ ਮੈਨੂੰ ਐਟਮ ਕਹਿੰਦਾ, ਕੋਈ ਮੈਨੂੰ ਜੋਕਰ ਕਹਿੰਦਾ, ਉਹਨਾਂ ਦੀ ਸੋਚ ਹੈ ਕਹੀ ਜਾਣ ਹਨਾ, ਉਹ ਬੁੱਧੀ ਹੈ ਉਹਨਾਂ ਦੀ, ਬੁੱਧੀ ਉੱਥੋਂ ਤਿੱਕਰ ਹੀ ਸੀਮਤ। ਹੁਣ ਮੈਨੂੰ ਕਮੈਂਟਾਂ 'ਚ ਕਿੰਨਾ ਕੁਛ ਆਉਂਦਾ, ਤੈਨੂੰ ਵੀ ਬਹੁਤ ਕੁਛ ਆਊਗਾ। ਸਰੋਪੇ ਆਪਾਂ ਨੂੰ ਨਿਹੱਤੀ ਪੈਂਦੇ ਪਈ ਜਾਣ, ਨਜ਼ਾਰੇ ਲਏ ਹੈ ਨਜ਼ਾਰੇ ਲੈਣੇ ਹੈ, ਤੜਕੇ ਖਾ ਲਈਦੀਆਂ, ਜਿੱਦਣ ਜੀ ਕਰਦਾ ਚਿੱਟਾ ਪਾਉਣਾ ਵੀ। ਮਰੇ ਕੋਈ ਜੀਵਿਆ ਵੇਲਾ, ਸਟੈਕ ਕੋਈ ਕਿਹਦੇ ਕੋਲ ਹੁੰਦੀ ਕੋਈ ਕਿਹਦੇ ਕੋਲ ਹੁੰਦੀ ਹੈ ਹਨਾ, ਕਿਸੇ ਦੇ ਕਿੰਨੇ ਸਟਾਰ ਲੱਗੇ ਹੁੰਦੇ ਕਿਸੇ ਦੇ ਕਿੰਨੇ ਸਟਾਰ, ਸਾਡੇ ਕੋਈ ਸਟਾਰ ਨਹੀਂ ਲੱਗਿਆ ਫਿਰ ਵੀ ਸਟੈਕ ਹੈ, ਇਹਦਾ ਮਤਲਬ ਆ ਅਸੀਂ ਦੁਨੀਆਂ ਤੋਂ ਆਪਾਂ। ਦੁਪਹਿਰੇ ਸਾਈਕਲੀ ਚਲਾਉਣੀ ਪੈਂਦੀ ਹੈ, ਲੋਕਾਂ ਤੋਂ ਤਾਨੇ ਮਿਹਣੇ ਸੁਣਨੇ ਪੈਂਦੇ ਆ, ਇਹ ਮੈਂ ਸੁਣੇ ਆ ਵੀਰੇ। ਗੁੱਡੀ ਚੜ੍ਹਦੀ ਨੂੰ ਤਾਂ ਹਰੇਕ ਹੀ ਵਹਿੰਦਾ ਹੈ, ਪਰ ਜਦੋਂ ਡਿੱਗੀ ਹੁੰਦੀ ਉਦੋਂ ਕੋਈ ਨਹੀਂ ਵਹਿੰਦਾ। ਸਾਈਕਲ ਮੈਂ 9 ਕਰੋੜ ਮੰਗਦਾ ਹੁੰਦਾ ਸੀ, ਮੈਨੂੰ ਅੱਜ ਬਾਹਰੋਂ ਸਾਈਕਲ ਆ ਕੀ ਆਨੰਦ ਹੈ ਨਾ, ਟੰਗਿਆ ਪਿਆ ਨਾ ਤਾਂ ਜਿੰਦ ਨਾਲ ਲਾਇਆ ਕਿ ਨਹੀਂ, ਜਿੱਥੇ ਮੈਂ ਆਪ ਸੌਂਦਾ ਉੱਥੇ ਮੇਰਾ ਸਾਈਕਲ ਆ ਟੰਗਿਆ ਪਿਆ ਨਾ ਤਾਂ ਕਮਰੇ 'ਚ। ਦੇਖ ਆਇਆ ਨਾ ਗਰੀਬੀ ਦੇ ਹਾਲਾਤ ਇਹ ਹੈ, ਟੀ ਸ਼ਰਟ ਵੀ ਨਹੀਂ ਹੁੰਦੀ ਸੀ, ਟੀ ਸ਼ਰਟ ਵੀ ਕਿਸੇ ਦੀ ਮੰਗ ਕੇ ਪਾਈ ਵੀ ਹੈ, ਬੂਟ ਵੀ ਕਿਸੇ ਦੇ ਮੰਗ ਕੇ ਪਾਏ ਵੇ ਆ, ਸਾਰਾ ਕੁਛ ਮੰਗ ਕੇ ਪਾ ਕੇ ਵੀਰੇ ਹੰਢਾਈ ਆ ਗਰੀਬੀ। ਹੁਣ ਕਈ ਵਾਰੀ ਆਟਾ ਨਹੀਂ ਹੁੰਦਾ ਸੀ, ਹੁਣ ਆਟਾ ਮੈਂ ਤੈਨੂੰ ਇੱਕ ਸਾਰੀ ਗਰੀਬੀ 'ਚੋਂ ਮੈਂ ਤੈਨੂੰ ਸਿਰੇ ਦੀ ਇੱਕ ਸੁਣਾਤੀ, ਕਈ ਵਾਰੀ ਆਟਾ ਨਹੀਂ ਹੁੰਦਾ ਸੀ ਪਰ ਆਪਾਂ ਗਰੀਬੀ ਦੱਸ ਕੇ ਆਪਦਾ ਮਜ਼ਾਕ ਉਡਾਉਣਾ ਹਨਾ, ਜੋ ਬੀਤੀਆਂ ਮੇਰੇ 'ਤੇ ਬੀਤੀਆਂ। ਸਭ ਤੋਂ ਵੱਡਾ ਜੋਕਰ ਆ ਤਾਂ ਵਾਲਾ, ਉਹਨੇ ਆਪਾਂ ਨੂੰ ਛੋਟੇ ਜੋਕਰ ਬਣਾਇਆ ਵਾ ਵੀ ਮੈਂ ਚੱਲੋ ਜਿਵੇਂ ਚੱਲਦਿਆਂ ਮੈਂ ਨਚਾਉਣਾ ਤੁਹਾਨੂੰ।
ਬਾਈ 1000 ਰੁਪਏ ਤੇ ਰੀਲ ਪਾਤੀ ਆਪਾਂ, ਬਾਈ 1500 ਤੇ ਆਪਾਂ ਸਟੋਰੀ ਪਾਤੀ, 2500 ਸਟੋਰੀ ਦਾ, 5000 ਰੀਲ ਦਾ, ਆਵੇ ਨਾ ਆਵੇ, ਪਿੰਡ ਦਾ ਨਾਂ ਚੱਲੇ, ਮਾਂ ਪਿਓ ਦਾ ਨਾਂ ਚੱਲੇ, ਕੁਛ ਨਹੀਂ ਚਾਹੀਦਾ। ਆਪਾਂ ਕਿਹਨੂੰ ਦੱਸਣਾ ਵੀ ਅਸੀਂ ਆਏ ਹਾਂ, ਸਾਡਾ ਤਾਂ ਦੱਸਣ ਦੀ ਲੋੜ ਹੀ ਨਹੀਂ, ਸਾਡਾ ਤਾਂ ਦੁਨੀਆਂ ਨੂੰ ਪਤਾ ਲੱਗ ਗਿਆ ਵੀ ਅਸੀਂ ਕੌਣ ਆ ਤੇ ਕੀ ਹਾਂ। ਜਿਨ੍ਹਾਂ ਨੇ ਕੰਮ ਕੀਤਾ ਨਾ ਉਹ ਤਾਂ ਕ੍ਰਾਂਤੀਕਾਰੀ ਜਿਉਂਦਾ ਰਹੇ, ਮੇਰਾ ਭਗਤ ਸਿੰਘ, ਠੀਕ ਹੈ। ਆਪਾਂ ਤਾਂ ਬਾਈ ਉਹਦੇ ਫੈਨ ਆ, ਪੜ੍ਹਨਾ ਪੜ੍ਹਨਾ ਆਪਾਂ ਟਾਇਰ ਹੀ ਬੰਦੇ ਹਾਂ। ਆਪਾਂ ਤਾਂ ਭਗਤ ਸਿੰਘ ਨੂੰ ਆਪਦਾ ਜ਼ਿੰਦਗੀ ਦਾ ਪਿਓ ਮੰਨਦੇ ਹਾਂ ਯਾਰ। ਉਹ ਬੰਦੇ ਨੇ ਕੁਰਬਾਨ ਕੀਤੀ ਆਪਦੀ 23 ਸਾਲਾਂ 'ਚ, ਮੈਂ 23 ਸਾਲਾਂ 'ਚ ਉੜਦਾ ਸੀ, ਉਹਨੇ ਜ਼ਿੰਦਗੀ ਕੁਰਬਾਨ ਕਰਤੀ। ਆਪਾਂ ਤਾਂ ਇਹੋ ਜਿਹੇ ਬੰਦਿਆਂ ਦੇ ਫੈਨ ਹੈ। ਕਦੇ ਤੁਹਾਨੂੰ ਗਾਣਿਆਂ 'ਚੋਂ ਫਿਲਮਾਂ 'ਚੋਂ ਆਫਰ ਨਹੀਂ ਹਾਲੇ ਤੱਕ ਵੀ ਆਓ ਯਾਰ ਸਾਡੇ ਆ ਜਾਓ? ਹਾਂ ਆਉਂਦੀ ਹੈ ਵੀਰੇ, ਮੇਰਾ ਮੇਰੇ ਪੈਸੇ ਨਹੀਂ ਭਰਦੇ ਵੀਰੇ, ਮੈਂ ਆਪਦੇ ਗਾਣੇ ਦਾ 30,000 ਲੈਂਦਾ। ਪਿੱਤਲਾ ਤੁਹਾਨੂੰ ਮਹਿੰਗਾ ਹੋ ਗਿਆ? ਹਾਂ ਮਹਿੰਗੇ ਬਣੇ ਆ ਬਾਈ। ਉਹ ਬਾਈ ਆਪਾਂ 5,000-10,000 ਤੇ ਫਿਰ ਆਪਣੀ ਕੀ ਵੈਲਿਊ ਰਹੇਗੀ? ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ, ਮੈਂ ਤੁਹਾਡਾ ਦੋਸਤ ਗਗਨ ਸਮਾਂ, ਦਾ ਸਿਟੀ ਐਡਲਾਂਸ ਦੇਖ ਰਹੇ ਹੋ ਤੁਸੀਂ। ਅੱਜ ਮੇਰੇ ਨਾਲ ਇੱਕ ਸ਼ਖਸ ਮੌਜੂਦ ਹੈ, ਸ਼ਖਸ ਦਾ ਨਾਮ ਤੁਹਾਨੂੰ ਬਾਅਦ ਦੇ ਵਿੱਚ ਦੱਸਾਂਗੇ। ਅਸਲ ਦੇ ਵਿੱਚ ਜ਼ਿੰਦਗੀ ਦੇ ਨਜ਼ਾਰੇ ਕਿੱਦਾਂ ਲਈਦੇ ਆ, ਕਿਵੇਂ ਸਾਰੀਆਂ ਟੈਨਸ਼ਨਾਂ ਭੁਲਾ ਕੇ, ਕਿਵੇਂ ਸਿਰਦਰਦੀਆਂ ਭੁਲਾ ਕੇ ਅਸਲ ਜ਼ਿੰਦਗੀ ਦਾ ਸਵਾਦ ਕਿਵੇਂ ਲੈਣਾ, ਇਹ ਅੱਜ ਇਸ ਇਨਸਾਨ ਤੋਂ ਤੁਹਾਨੂੰ ਸਿੱਖਣ ਨੂੰ ਮਿਲੂਗਾ। ਅਸਲ ਦੇ ਵਿੱਚ ਜ਼ਿੰਦਗੀ ਕੀ ਹੈ, ਦੁਨਿਆਵੀ ਚੀਜ਼ਾਂ ਨੂੰ ਇੱਕ ਸਾਈਡ 'ਤੇ ਰੱਖ ਕੇ ਆਪਦੀ ਮਸਤੀ ਦੇ ਵਿੱਚ ਰਹਿਣਾ, ਮਸਤ ਮੌਲਾ ਬੰਦਾ ਆਪਾਂ ਉਹਨੂੰ ਕਹਿ ਸਕਦੇ ਹਾਂ। ਜੀ ਹਾਂ, ਪੀਤਾ ਲੱਥ ਅੱਜ ਮੇਰੇ ਨਾਲ ਮੌਜੂਦ ਹੈ। ਪੀਤਾ ਲੱਥ ਬਾਈ ਮੇਰੇ ਨਾਲ ਖੜਾ, ਗੱਲਬਾਤ ਪੀਤੇ ਬਾਈ ਨਾਲ ਕਰਾਂਗੇ। ਪੀਤੇ ਬਾਈ ਸਵਾਗਤ ਹੈ ਤੁਹਾਡਾ, ਬਹੁਤ ਬਹੁਤ ਸਤਿ ਸ਼੍ਰੀ ਅਕਾਲ। ਕਿੱਦਾਂ ਵੀਰੇ, ਹੋ ਠੀਕ ਹੈ? ਬੜੇ ਚਰਚੇ ਪੀਤੇ ਲੱਥ ਦੇ। ਸਭ ਤੋਂ ਪਹਿਲਾਂ ਤਾਂ ਨਾਂ ਤੋਂ ਸ਼ੁਰੂਆਤ ਕਰਦੇ ਹਾਂ ਆਪਾਂ। ਪੀਤਾ ਲੱਥ, ਲੱਥ ਕਹਿੰਦੇ ਉਹ ਹੁੰਦਾ ਜਿਹੜਾ ਸਿਰੇ ਦਾ ਨਿਕੰਮਾ ਬੰਦਾ ਹੁੰਦਾ, ਸਿਰੇ ਦਾ ਵਿਹਲੜ ਬੰਦਾ ਹੁੰਦਾ, ਤੇ ਬਾਈ ਇਹ ਲੱਥ ਲੱਗਿਆ ਕਿਵੇਂ ਨਾਮ? ਅਗਰ ਲੱਗਿਆ ਪਤਾ ਕਿੱਦਾਂ, ਇਹ ਕਹਿੰਦੇ ਹੁੰਦੇ ਆ ਨਾਂ ਉਹਨਾਂ ਦੇ ਚੱਲਦਾ ਹੁੰਦਾ ਜਿਨ੍ਹਾਂ 'ਚ ਗੱਲਬਾਤ ਹੁੰਦੀ ਹੈ। ਇਹ ਦੁਨੀਆ ਚੱਪ ਕਰਾਉਣੀ ਪੈਂਦੀ ਹੈ, ਇਹ ਕਰਦੀ ਨਹੀਂ, ਕਰਾਉਣੀ ਪੈਂਦੀ ਹੈ। ਮੇਰਾ ਕੁਦਰਤ ਮੇਰੇ ਨਾਲ ਹੈ ਨਾ, ਪਹਿਲਾਂ ਤਾਂ ਮੇਰੀ ਮੈਂ ਆਪਦੀ ਮਾਂ ਨੂੰ ਬਹੁਤ ਲਵ ਕਰਦਾ ਹੈ ਨਾ, ਆਪਦੇ ਪਰਿਵਾਰ ਦੇ ਬਿਨਾਂ ਮੈਂ ਕੁਛ ਵੀ ਨਹੀਂ ਹੈ ਨਾ। ਜੇ ਮੇਰੀ ਮਾਂ ਅਤੇ ਮੈਂ ਹੈ ਨਾ, ਮੈਂ ਉਹਦਾ ਨਾਂ ਲੈ ਕੇ ਕਹਿੰਦਾ ਮੈਂ ਆਪਦੀ ਮਾਂ, ਮੇਰੀ ਮਾਂ ਦਾ ਨਾਂ ਨਸੀਬ ਕੌਰ, ਉਹਦੀ ਕੁੱਖੋਂ ਜੰਮਿਆ, ਪਹਿਲਾਂ ਤਾਂ ਮੈਂ ਰੰਗਲੀ ਦੁਨੀਆਂ 'ਚ ਆਇਆ ਹੈ ਨਾ। ਅਤੇ ਮੈਂ ਇਹ ਕਹਿਣਾ ਚਾਹੁੰਦਾ ਵੀਰੇ, ਜਦੋਂ ਦੇ ਜੰਮੇ ਹੈ ਕਲਸ਼ਨੇ ਹੈ, ਕਲਸ਼ਨੇ ਰਹਾਂਗੇ, ਨਜ਼ਾਰੇ ਲੈਣੇ ਹੈ, ਨਜ਼ਾਰੇ ਲਵਾਂਗੇ। ਨਾ ਤਾਂ ਦੁਨੀਆ ਦੀ ਕੋਈ ਤਾਕਤ ਆਪਾਂ ਨੂੰ ਰੋਕ ਸਕਦੀ ਹੈ ਨਜ਼ਾਰਿਆਂ ਤੋਂ, ਹੈ ਨਾ। ਕਿਸੇ ਨੂੰ ਕੁਛ ਕਹਿਣਾ ਨਹੀਂ, ਨਾ ਖਵਾਉਣਾ, ਠੀਕ ਹੈ ਨਾ। ਨਜ਼ਾਰੇ ਲਏ ਆ, ਨਜ਼ਾਰੇ ਲੈਣੇ ਆ, ਪਰ ਇਹ ਢੰਗ ਹੁੰਦਾ ਕਿਵੇਂ ਲੈਣੇ ਆ। ਸਟਿੱਕ ਹੱਥ 'ਚ ਹੈ, ਹੈ ਨਾ, ਆ ਪਹਿਰਾਵਾ ਆਨੰਦ ਹੈ, ਆ ਕੁਦਰਤ ਦੇ ਕੋਲੇ ਖੜੇ ਆ, ਇਹਦੇ ਉੱਤੇ ਕੀ ਚਾਹੀਦਾ ਬਈ? ਬਈ ਪਹਿਰਾਵੇ ਦੀ ਤੁਸੀਂ ਗੱਲ ਕੀਤੀ ਆ, ਜਿਹੜਾ ਤੁਹਾਡਾ ਗੈਟਅਪ ਆ, ਤੁਹਾਡਾ ਹੁੱਲ ਗਿਆ, ਪਹਿਲਾਂ ਤੂੰ ਐਂ ਸੀਗਾ ਕਿ ਤੂੰ ਮਤਲਬ ਛੋਟੀ ਉਮਰ ਤੋਂ ਹੀ ਬਾਈ ਬਾਗੀ ਹੈ, ਮੈਂ ਛੋਟੀ ਉਮਰ ਤੋਂ ਹੀ ਨਜ਼ਾਰੇ ਲੈਂਦਾ। ਮੈਂ ਬਾਈ ਦੁਨੀਆਂ 'ਚ ਵੜਿਆ ਹੀ ਨਹੀਂ, ਦੁਨੀਆਂ ਚੱਲਦੀ ਆ ਆਏ ਨੂੰ, ਮੈਂ ਚੱਲਦਾ ਆਏ ਨੂੰ, ਇਹ ਮੇਰੀ ਜ਼ਿੰਦਗੀ ਆ ਯਾਰ, ਮੈਂ ਜਿਵੇਂ ਮਰਜ਼ੀ ਕੱਢਾਂ। ਜਿਵੇਂ ਤੁਸੀਂ ਕਿਹਾ ਦੁਨੀਆ ਉਲਟ, ਤੁਸੀਂ ਉਲਟ ਚੱਲਦੇ ਹੋ, ਮੰਨ ਲਓ ਕਈ ਵਾਰ ਤੁਹਾਨੂੰ ਦੇਖਿਆ ਗਿਆ ਵੀ ਤੁਸੀਂ ਸੜਕ 'ਤੇ ਰੇਸ ਲਾਉਣੇ ਆ, ਸਾਈਕਲ ਚਲਾਉਣੇ ਆ, ਤਾਂ ਉਹ ਵੀ ਤੁਸੀਂ ਦੁਪਹਿਰ ਵੇਲੇ ਚਲਾਉਣੇ ਆ, ਜੇ ਭੱਜਦੇ ਆ ਤਾਂ ਵੀ ਦੁਪਹਿਰ ਵੇਲੇ। ਹਾਂ ਦੁਪਹਿਰ, ਇਹੀ ਬਾਈ ਇੱਥੇ ਦੁਨੀਆ ਕੋਈ ਤੜਕੇ 4 ਵਜੇ ਉੱਠਦਾ, ਕੋਈ 3 ਵਜੇ ਉੱਠਦਾ, ਉਹ ਅੱਡੋ ਅੱਡੀ ਉਹਨਾਂ ਦੀ ਥਿੰਕਿੰਗ ਹੈ। ਮੇਰੀ ਥਿੰਕਿੰਗ, ਮੈਨੂੰ ਮੇਰਾ ਕੁਦਰਤ ਆ ਜਿਹੜੀ, ਉਹ ਕਹਿੰਦੀ ਵੀ ਤੂੰ ਦੁਪਹਿਰੇ ਭੱਜ। ਮੈਂ ਤਾਂ ਆਪਦੀ ਕੁਦਰਤ ਨੂੰ ਪਿਆਰ ਕਰਦਾ, ਹੈ ਨਾ। ਮੈਂ ਤਾਂ ਜਿਹੜੀ ਮੇਰੀ ਜ਼ਿੰਦਗੀ ਆ, ਜਦੋਂ ਜਿਹੜਾ ਮੇਰਾ ਮਾਣਾ ਦਾ, ਜਿਹੜਾ ਮੇਰਾ ਦਿਲਾਂ ਦਾ, ਮੈਂ ਤਾਂ ਉਹ ਕਰਨਾ ਹੀ ਕਰਨਾ। ਬਾਈ ਜਿਹੜਾ ਤੁਸੀਂ ਨਾਂ ਦੇ ਮਗਰ ਲੱਥ ਲਾਇਆ, ਲੱਥ ਕਦੋਂ ਲਾਇਆ? ਲੱਥ ਕਹਿੰਦੇ ਨਿਕੰਮਾ ਹੁੰਦਾ, ਵਿਹਲੜ ਹੁੰਦਾ। ਹਾਂ ਇਹ ਵੀਰੇ ਮੈਂ ਦੱਸਦਾ, ਮੈਨੂੰ ਪਿੰਡ ਵਾਲੇ ਪਿਆਰ ਬਹੁਤ ਕਰਦੇ ਆ, ਪਿੰਡ ਵਾਲਿਆਂ ਨੇ ਮੇਰਾ ਮਜ਼ਾਕ ਵੀ ਬਹੁਤ ਉਡਾਇਆ, ਕੋਈ ਚੱਕਰ ਨਹੀਂ, ਜੇ ਉਡਾਇਆ ਮੇਰੇ ਪਿੰਡ ਦੇ ਆ, ਇਹ ਉਡਾ ਸਕਦੇ ਆ ਮਜ਼ਾਕ, ਪਿੰਡ ਵਾਲੇ ਮੈਨੂੰ ਪਿੰਡ ਵਾਲੇ ਮਾੜਾ ਵੀ ਕਹਿ ਸਕਦੇ, ਮੇਰੇ ਪਿੰਡ ਦੇ ਆ, ਕੋਈ ਚੱਕਰ ਨਹੀਂ। ਪਰ ਵੀਰੇ ਤੇਰਾ ਅਤੇ ਉਹਨਾਂ ਦਾ ਅਤੇ ਮੇਰਾ ਫਰਕ ਕੀ ਰਹਿ ਗਿਆ? ਮੈਂ ਆਪਦੇ ਪਿੰਡ ਨੂੰ, ਜੇ ਮੈਂ ਤੁਹਾਡੇ ਰਾਹੀਂ, ਮੈਂ ਤੁਹਾਡੇ ਚੈਨਲ ਦੇ ਰਾਹੀਂ ਮਾੜਾ ਕਹਿ ਦੂੰਗਾ ਆਪਦੇ ਪਿੰਡ ਨੂੰ, ਫਿਰ ਮੇਰੇ ਪਿੰਡ ਦੀ ਇੱਜ਼ਤ ਰਹਿ ਜੂ ਬਾਈ? ਕੋਈ ਨਹੀਂ। ਉਹਨਾਂ ਜੇ ਮੈਨੂੰ ਉਹ ਪਿਆਰ ਕਰਦੇ ਆ ਤਾਂ ਬਾਈ ਉਹ ਮੇਰੇ ਨਾਲ ਮਜ਼ਾਕ ਵੀ ਕਰ ਸਕਦੇ ਆ, ਮੇਰੀ ਬੇਇੱਜ਼ਤੀ ਵੀ ਕਰ ਸਕਦੇ ਆ, ਮੇਰਾ ਪਿੰਡ ਆ ਉਹ ਕੁਛ ਵੀ ਕਵੇ। ਹਾਂ ਅਦਰ ਪਿੰਡ ਦਾ ਕੋਈ ਕਵੇ ਉਹ ਆਪਾਂ ਵੀਤਰਵੇਂ ਕਰ ਦਿੰਦੇ ਹਾਂ, ਹੈ ਨਾ। ਇਹ ਹੁੰਦਾ ਅਦਰ ਪਿੰਡ ਦਾ, ਮੇਰੇ ਪਿੰਡ ਦਾ ਕੋਈ ਕਵੇ ਕੋਈ ਚੱਕਰ ਨਹੀਂ, ਮੇਰਾ ਪਿੰਡ ਆ ਯਾਰ, ਮੇਰੇ ਚਾਚੇ ਤਾਏ ਆ ਸਾਰੇ ਵਧੀਆ ਓਕੇ ਆ, ਮੇਰਾ ਪਿੰਡ ਹੈ, ਸਿਉਣੇ 'ਚ ਮੈਂ ਰਹਿੰਦਾ, ਹੈ ਨਾ। ਜੇ ਮੇਰੇ ਪਿੰਡ ਦੇ, ਹੁਣ ਜਿਹੜਾ ਤੁਸੀਂ ਪੁੱਛਿਆ ਵੀ ਲੱਥ, ਹੁਣ ਕਿਸੇ ਦਾ ਬਲਦ ਖੁੱਲ੍ਹ ਕੇ ਆ ਗਿਆ ਸੀ, ਹੈ ਨਾ, ਮੇਰੇ ਚਾਚੇ ਕਾ ਬਲਦ ਖੁੱਲ੍ਹ ਕੇ ਖੇਤੋਂ ਆ ਗਿਆ ਸੀ, ਉਹ ਜੇ ਆ ਗਿਆ ਉਹ ਛੱਪੜ 'ਚ ਵੜ ਗਿਆ, ਮੈਂ ਬਲਦ ਕੱਢਤਾ, ਬਲਦ ਨੂੰ ਤਾਂ ਕਾਹਦਾ ਕੱਢਣਾ ਸੀ, ਮੈਂ ਆਪ ਹੀ ਖੁੱਭ ਗਿਆ, ਬਲਦ ਨੂੰ ਕੱਢਤਾ ਅਤੇ ਮੈਂ ਛੱਪੜ ਦੇ ਵਿੱਚ ਹੀ ਘੁੱਭਿਆ ਰਹਿ ਗਿਆ। ਉੱਥੋਂ ਨਾ ਧਰਤਾ, ਇਹ ਤਾਂ ਲੱਥ ਹੀ ਆ, ਇਹ ਤਾਂ ਨਿਕਲ ਆਊਗਾ, ਬਸ ਉੱਥੋਂ ਨਾ ਪੈ ਗਿਆ ਬਾਈ। ਅੱਛਾ, ਉੱਥੋਂ ਫਿਰ ਤੁਹਾਨੂੰ ਉਦੋਂ ਬਾਅਦ 'ਚ ਲੋਕ ਲੱਥ ਕਹਿਣ ਲੱਗ ਗਏ? ਹਾਂ।
ਭਾਈ ਜਿਹੜਾ ਤੁਹਾਡਾ ਹੋਲੀ ਆ ਹਨਾ ਟੀ ਸ਼ਰਟ ਵੀ ਮੈਂ ਦੇਖਿਆ ਵੀ ਤੁਸੀਂ ਪੁੱਠੀ ਪਾਈ ਵੀ ਆ ਤੇ ਨਿੱਕਰ ਥੱਲੇ ਤੁਸੀਂ ਪਾਈ ਆ ਬੂਟ ਪਾ ਰੱਖਿਆ ਨਾਲਾ ਵੀ ਮਤਲਬ ਲੁਮਕਦਾ ਹਨਾ ਇਹ ਗੈਟਅਪ ਇਹ ਕਿਵੇਂ ਮਤਲਬ ਵੀ ਸਾਰਾ ਕੁਝ ਉਲਟੀ ਕਰਨਾ ਆਪਾਂ ਹਾਂ ਵੀਰੇ ਮੈਂ ਦੱਸਦਾ ਇਹ ਲੋਕੀ ਨਾ ਕਿਸੇ ਨੂੰ ਦੇਖ ਕੇ ਤੁਰਦੇ ਆ ਮੇਰੇ ਰਾਹ ਵੀਰੇ ਮੈਂ ਆਪ ਹੀ ਬਣਾਉਣਾ ਆਪ ਹੀ ਇੱਕ ਇੱਕ ਚੀਜ਼ ਮੇਰਾ ਗੈਟਅਪ ਹੈ ਜਿਹੜਾ ਆਪ ਹੀ ਮੇਰੇ ਥਾਟ ਆ ਇਹ ਦਿਮਾਗ ਦੇ ਹਨਾ ਜੇ ਕਿਸੇ ਨੂੰ ਦੇਖ ਲਿਆ ਫਿਰ ਆਪਣਾ ਰਤਵਾ ਕੀ ਰਹਿ ਜਾਣਾ ਬਾਈ ਹਨਾ ਕਿਸੇ ਦੀ ਕਾਪੀ ਨਾ ਤਾਂ ਕੀਤੀ ਹੈ ਨਾ ਕਰਨੀ ਆ ਹੁਣ ਤੁਹਾਨੂੰ ਕਾਪੀ ਵਾਲੀ ਗੱਲ ਦੱਸਦਾ ਕੋਈ ਮੁੰਡਾ ਕਾਪੀ ਕਰਨ ਲੱਗ ਗਿਆ ਮੇਰੀ ਮੈਂ ਉਹਨੂੰ ਫੋਨ ਲਾ ਲਿਆ ਮੈਂ ਕਿਹਾ ਵੀਰੇ ਤੂੰ ਦੁਪਹਿਰੇ ਭੱਜਦਾ ਕਹਿੰਦਾ ਨਹੀਂ ਮੈਂ ਕਿਹਾ ਤੂੰ ਦੁਪਹਿਰੇ ਸਾਈਕਲ ਹੀ ਚਲਾਉਣਾ ਕਹਿੰਦਾ ਨਹੀਂ ਮੈਂ ਕਿਹਾ ਤੂੰ ਨਸ਼ਾ ਕਰਦਾ ਕਹਿੰਦਾ ਹਾਂ ਮੈਂ ਕਿਹਾ ਫਿਰ ਤੇਰਾ ਮੇਰਾ ਫਰਕ ਕਿੰਨਾ ਮੈਂ ਕਿਹਾ ਮੈਂ ਲੋਕਾਂ ਦੇ ਮੁੰਡਿਆਂ ਨੂੰ ਇਹ ਕੁਛ ਨਹੀਂ ਕਰਾਉਂਦਾ ਫਿਰਦਾ ਮੈਂ ਕਿਹਾ ਤੂੰ ਮੇਰੇ ਵਾਂਗੂ ਭੱਜ ਮੇਰੇ ਵਾਂਗੂ ਮਿਹਨਤ ਲਾ ਮੇਰੇ ਵਾਂਗੂ ਕੁਛ ਕਰ ਹਨਾ ਮੈਂ ਤੈਨੂੰ ਕਹਿੰਦਾ ਤੂੰ ਐਂ ਕਰ ਗਲਤ ਗੱਲ ਆ ਮੈਂ ਤੈਨੂੰ ਕਹਿੰਦਾ ਆਹ ਕਰ ਇਹ ਗਲਤ ਗੱਲ ਹੈ ਨਾ ਇਹ ਤਾਂ ਮੇਰੀ ਥਿੰਕਿੰਗ ਹੈ ਮੈਂ ਆਪਦਾ ਗੈਟਅਪ ਮੇਰਾ ਤਾਂ ਸ਼ੁਰੂ ਤੋਂ ਆਇਆ ਮੈਂ ਤਾਂ ਰਹਿੰਦੇ ਹੀ ਆਇਆ ਪਰ ਮੈਂ ਕਿਸੇ ਦੇ ਧੀ ਪੁੱਤ ਨੂੰ ਵਿਗਾੜ ਕੇ ਬਈ ਮੈਂ ਕਿਹੜੇ ਮੈਡਲ ਲੈਣ ਨੂੰ ਫਿਰਦਾ ਕੁਦਰਤ ਨੇ ਮੈਨੂੰ ਮੈਡਲ ਦੇਤਾ ਜਿਹੜਾ ਦੇਣਾ ਸੀ ਮੈਂ ਤਾਂ ਇੱਕ ਬ੍ਰਾਂਡ ਛੱਡਣਾ ਸੀ ਛੱਡਤਾ ਵੀ ਬਗਰਾੜੀ ਦਾ ਇੱਕ ਹੈਗਾ ਬਸ ਆਪਾਂ ਨੂੰ ਤਾਂ ਕਿਸੇ ਤਾਂ ਮਤਲਬ ਹੀ ਨਹੀਂ ਨਾ ਆਪਾਂ ਨੂੰ ਕੋਈ ਕੰਮ ਪੈਣਾ ਵੀ ਕੋਈ ਆਪਾਂ ਕਿਸੇ ਨੂੰ ਕਹਿ ਦਾਂਗੇ ਵੀਰੇ ਸਾਡਾ ਕੰਮ ਕਰਦੇ ਇਹ ਦੁਨੀਆ ਮਤਲਬ ਹੀ ਹੈ ਮੇਰੇ ਤੋਂ ਮਤਲਬ ਦੁਨੀਆ ਨੇ ਬਹੁਤ ਕੱਢਿਆ ਪਰ ਮੈਂ ਨਹੀਂ ਕਿਸੇ ਤੋਂ ਕੱਢਦਾ ਬਾਈ ਮੈਂ ਕਹੂੰਗਾ ਥੋੜ੍ਹਾ ਜਿਹਾ ਘੁੰਮਿਓ ਤੁਸੀਂ ਇੱਧਰ ਨੂੰ ਪਿੱਛੇ ਘੁੰਮਿਓ ਮਾੜਾ ਜਿਹਾ ਇਹ ਇੱਥੇ ਬਾਈ ਤੁਸੀਂ ਦੇਖੋ ਨਾਇਕੀ ਦਾ ਇੱਕ ਬ੍ਰਾਂਡ ਬਣਾਇਆ ਹੋਇਆ ਜਿਹੜਾ ਨਾਇਕੀ ਦਾ ਸਟicker ਹੁੰਦਾ ਬਾਈ ਇਹ ਇਹਦੇ ਬਾਰੇ ਜ਼ਰੂਰ ਦੱਸ ਦਿਓ ਇਹ ਮੈਂ ਤੁਹਾਨੂੰ ਦੱਸ ਦਿੰਦਾ ਵੀਰੇ ਮੈਂ ਸਿਰ ਤੇ ਅੱਡੋ ਅੱਡੀ ਜਿਹੜਾ ਮੇਰਾ ਮਨ ਚ ਆਉਂਦਾ ਮੈਂ ਵਹਾ ਲੈਣਾ ਪਰ 15 ਦਿਨਾਂ ਤੋਂ ਵਹਾਣਾ 4 ਦਿਨਾਂ ਤੋਂ ਵਹਾਣਾ ਹੁਣ ਮੇਰੇ ਨਿੱਤ ਉਸ ਤਰ੍ਹਾਂ ਲੱਗਦਾ ਮੇਰੀ ਚਮੜੀ ਆ ਉਹ ਖਰਾਬ ਹੋਵੇ ਨਾ ਖਰਾਬ ਹੋਵੇ ਉਹ ਮੇਰੇ ਤੇ ਆ ਕਈ ਬੰਦੇ ਬਾਈ ਕਦੋਂ ਉਸ ਤਰ੍ਹਾਂ ਲਵਾਉਣਾ ਕਦੋਂ ਐਂ ਕਰਦਾ ਇਹ ਲੋਕਾਂ ਨੂੰ ਲੋਕਾਂ ਦਾ ਮਤਲਬ ਹੀ ਨਹੀਂ ਇਹ ਸਵਾਲ ਪੁੱਛਣ ਦਾ ਹਨਾ ਲੋਕੀ ਤਾਂ ਵੀਰੇ ਜਿਉਂ ਨਹੀਂ ਦਿੰਦੇ ਮੈਂ ਤਾਂ ਜਿਉਂ ਕੇ ਵਿਖਾਉਣਾ ਵੀ ਤੁਸੀਂ ਆਪਦਾ ਖਾਓ ਆਪਦਾ ਪਾਓ ਕੰਮ ਕਰੋ ਮਿਹਨਤ ਕਰੋ ਹੁਣ ਬਈ ਜੇ ਮੈਂ ਮਿਹਨਤ ਨਾ ਕਰਦਾ ਤਾਂ ਤੈਨੂੰ ਲੱਗਣਾ ਸੀ ਮੈਂ ਪਹਿਲਾਂ ਤੂੰ ਮੈਨੂੰ ਦੱਸ ਵੀ ਮੈਂ ਮਿਹਨਤ ਕਰਦਾ ਕਿ ਨਹੀਂ ਕਰਦਾ ਮੇਰੇ ਸਰੀਰ ਤੋਂ ਤੈਨੂੰ ਪਤਾ ਲੱਗਦਾ ਤੇ ਵੀਰੇ ਮੈਂ ਮਿਹਨਤ ਕਰਦਾ ਹੁਣ ਮੈਂ ਕਦੋਂ ਮੇਰੀ ਦਾੜੀ ਐਂ ਰੱਖੀ ਹੈ ਇਹ ਮੈਨੂੰ ਚੰਗੀ ਲੱਗਦੀ ਹੈ ਲੋਕੀ ਮੈਨੂੰ ਕੁਛ ਆਖੀ ਜਾਣ ਨਥਿੰਗ ਹੁਣ ਮੈਨੂੰ ਕੋਈ ਐਟਮ ਕਹਿੰਦਾ ਕਿਤੇ ਵੀ ਜਾਣਾ ਮੈਂ ਕੋਈ ਮੈਨੂੰ ਐਟਮ ਕਹਿੰਦਾ ਕੋਈ ਮੈਨੂੰ ਜੋਕਰ ਕਹਿੰਦਾ ਉਹਨਾਂ ਦੀ ਸੋਚ ਹੈ ਕਹੀ ਜਾਣਾ ਹਨਾ ਉਹ ਬੁੱਧੀ ਹੈ ਉਹਨਾਂ ਦੀ ਬੁੱਧੀ ਉੱਥੋਂ ਤਿੱਕਰ ਹੀ ਸੀਮਤ ਹੁਣ ਮੈਨੂੰ ਕਮੈਂਟਾਂ 'ਚ ਕਿੰਨਾ ਕੁਛ ਆਉਂਦਾ ਤੈਨੂੰ ਵੀ ਬਹੁਤ ਕੁਛ ਆਊਗਾ ਸਰੋਪੇ ਆਪਾਂ ਨੂੰ ਨਿੱਤ ਹੀ ਪੈਂਦੇ ਪਈ ਜਾਣ ਚੱਕਰ ਹੀ ਕੋਈ ਨਹੀਂ ਸਾਨਾ ਨੂੰ ਕੋਈ ਚੱਕਰ ਨਹੀਂ ਹੁੰਦਾ ਜ਼ਿੰਦਗੀ ਜਿਉਣੇ ਆ ਹਨਾ ਅਤੇ ਜ਼ਿੰਦਗੀ ਜਿਉਣ ਵਾਸਤੇ ਆਪਾਂ ਜੰਮੇ ਹਾਂ ਅਤੇ ਉਹਨੂੰ ਹੰਢਾਓ ਉਹਨੂੰ ਵੇਖੋ ਨਾ ਨਾ ਕਿਸੇ ਨੂੰ ਦੇਖੋ ਵੀ ਆਹ ਕੀ ਕਰਦਾ ਤੁਸੀਂ ਕੀ ਕਰਦੇ ਹੋ ਉਹ ਵੇਖੋ ਹੁਣ ਮੇਰੇ ਨਾਂ ਮੇਰੇ ਪਿਓ ਮੇਰੇ ਪਹਿਲਾਂ ਦਾਦੇ ਦਾ ਨਾਂ ਵਧੀਆ ਸੀ ਮੇਰੇ ਪਿਓ ਦਾ ਨਾਂ ਵਧੀਆ ਹੁਣ ਮੇਰਾ ਨਾਂ ਇਹ ਬਾਈ ਨਾਂ ਬਣਾਉਣੇ ਪੈਂਦੇ ਆ ਕਮਾਉਣੇ ਪੈਂਦੇ ਆ ਇਹ ਦੁਪਹਿਰੇ ਭੱਜਣਾ ਪੈਂਦਾ ਦੁਪਹਿਰੇ ਸਾਈਕਲ ਚਲਾਉਣੀ ਪੈਂਦੀ ਹੈ ਲੋਕਾਂ ਤੋਂ ਤਾਨੇ ਮਿਹਣੇ ਸੁਣਨੇ ਪੈਂਦੇ ਆ ਇਹ ਮੈਂ ਸੁਣੇ ਆ ਵੀਰੇ ਗੁੱਡੀ ਚੜ੍ਹਦੀ ਨੂੰ ਤਾਂ ਹਰੇਕ ਹੀ ਵੇਂਦਾ ਪਰ ਜਦੋਂ ਡਿੱਗੀ ਹੁੰਦੀ ਉਦੋਂ ਕੋਈ ਨਹੀਂ ਵੇਂਦਾ ਮੈਂ ਡਿੱਗਿਆ ਵਾ ਸੀ ਅੱਛਾ ਬਾਈ ਸਵਾਲ ਪੀਤੇ ਬਈ ਆ ਗਿਆ ਤੁਹਾਡੇ ਗੱਲਾਂ ਚੋਂ ਨਿਕਲ ਕੇ ਜਿੱਦਾਂ ਆਪਾਂ ਆਫ ਕੈਮਰਾ ਵੀ ਗੱਲ ਕਰਦੇ ਸੀ ਹਨਾ ਵੀ ਤੁਸੀਂ ਕਹਿੰਦੇ ਮਤਲਬ ਮੈਨੂੰ ਇਹ ਜਿਹੜਾ ਮੇਰਾ ਅੱਜ ਨਾਂ ਬਣਿਆ ਮਿਹਨਤ ਬਹੁਤ ਆਈ ਮੈਂ ਬਹੁਤ ਮਾੜੇ ਹਾਲਾਤ ਦੇਖੇ ਆ ਕਿਹੜੇ ਉਹ ਮਾੜੇ ਹਾਲਾਤ ਸੀਗੇ ਫਿਰ ਮਤਲਬ ਇੰਨੀ ਚਰਚਾ ਦੇ ਵਿੱਚ ਆਉਣਾ ਕਿਵੇਂ ਸ਼ੁਰੂਆਤ ਹੁੰਦੀ ਹੈ ਸਾਈਕਲ ਮੇਰੇ ਕੋਲੇ ਹੈ ਨਹੀਂ ਸੀ ਸਾਈਕਲ ਮੈਂ ਨੌਕਰ ਮੰਗਦਾ ਹੁੰਦਾ ਸੀ ਮੈਨੂੰ ਅੱਜ ਬਾਹਰੋਂ ਸਾਈਕਲ ਆ ਕੀ ਆਨੰਦ ਹੈ ਨਾ ਟੰਗਿਆ ਪਿਆ ਨਾ ਤਾਂ ਜਿੰਦ ਨਾਲ ਲਾਇਆ ਕਿ ਨਹੀਂ ਜਿੱਥੇ ਮੈਂ ਆਪ ਸੌਂਦਾ ਉੱਥੇ ਹੀ ਮੇਰਾ ਸਾਈਕਲ ਆ ਟੰਗਿਆ ਪਿਆ ਨਾ ਤਾਂ ਕਮਰੇ 'ਚ ਦੇਖ ਆਇਆ ਨਾ ਗਰੀਬੀ ਦੇ ਹਾਲਾਤ ਇਹ ਹੈ ਟੀ ਸ਼ਰਟ ਵੀ ਨਹੀਂ ਹੁੰਦੀ ਸੀ ਟੀ ਸ਼ਰਟ ਵੀ ਕਿਸੇ ਦੀ ਮੰਗ ਕੇ ਪਾਈ ਵੀ ਹੈ ਬੂਟ ਵੀ ਕਿਸੇ ਦੇ ਮੰਗ ਕੇ ਪਾਏ ਹੋਏ ਆ ਸਾਰਾ ਕੁਛ ਮੰਗ ਕੇ ਪਾ ਕੇ ਵੀਰੇ ਹੰਢਾਈ ਆ ਗਰੀਬੀ ਇੱਕ ਤਾਂ ਹੁੰਦੀ ਹੈ ਵੀ ਮਾੜੀ ਮੋਟੀ ਗਰੀਬੀ ਐਂ ਕਰ ਲਈ ਅਤੇ ਮੈਂ ਇਹ ਤਣ 'ਤੇ ਹੰਢਾਈ ਹੈ ਮੇਰੀਆਂ ਭੈਣਾਂ ਛੋਟੀ ਉਮਰ ਤੋਂ ਬਾਹਰ ਜਾਵੜੀਆਂ ਸੀ ਮੇਰੀਆਂ ਭੈਣਾਂ ਨੇ ਗਰੀਬੀ ਹੰਢਾਈ ਹੈ ਅਤੇ ਮੈਨੂੰ ਮੇਰੀਆਂ ਭੈਣਾਂ ਨੇ ਪਾਲਿਆ ਇਦੋਂ ਵੱਧ ਗਰੀਬੀ ਮੇਰੀਆਂ ਭੈਣਾਂ ਨੇ ਦੇਖੀ ਆ ਅੱਜ ਜਿੰਨਾ ਵੀ ਮੇਰਾ ਨਾਂ ਮੇਰੇ ਪਿਓ ਕਰਕੇ ਮੇਰੀ ਮਾਂ ਕਰਕੇ ਅਤੇ ਮੇਰੀਆਂ ਭੈਣਾਂ ਕਰਕੇ ਆ ਹਨਾ ਜੇ ਗਰੀਬੀ ਹੁਣ ਤੁਹਾਨੂੰ ਮੈਂ ਬਾਹਲਾ ਡੀਪਲੀ ਤਾਂ ਦੱਸ ਨਹੀਂ ਸਕਦਾ ਹਨਾ ਮੈਂ ਕਿਸੇ ਨੂੰ ਦੱਸ ਕੇ ਆਪਾਂ ਕਿਹੜਾ ਕਿਸੇ ਤੋਂ ਮੈਡਲ ਲੈਣਾ ਵੀ ਮੈਂ ਇਹ ਤੋਂ ਮੈਡਲ ਲੈਣਾ ਹਨਾ ਉਹ ਤਾਂ ਮੈਂ ਹੰਢਾਈ ਹੈ ਮੇਰੇ 'ਤੇ ਮੁਸੀਬਤ ਪਈ ਹੈ ਅਤੇ ਮੈਂ ਹੀ ਕੱਢੀ ਹੈ ਅਤੇ ਮੈਂ ਹੀ ਗਾਂ ਕੱਢੂੰਗਾ ਹਨਾ ਆਪਾਂ ਤਾਂ ਨਜ਼ਾਰੇ ਲੈਣ ਆਏ ਹਾਂ ਆਪਾਂ ਤਾਂ ਇਹ ਕਹਿੰਦੇ ਹਾਂ ਜਿਨ੍ਹਾਂ ਕੋਲ ਹੈਗਾ ਉਹਨਾਂ ਨੂੰ ਨਜ਼ਾਰੇ ਲੈਣੇ ਆਉਂਦੇ ਜਦੋਂ ਸਾਡੇ ਕੋਲ ਹੈ ਨਹੀਂ ਸੀ ਉਦੋਂ ਵੀ ਨਜ਼ਾਰੇ ਲਏ ਆ ਅੱਜ ਆਪ ਕਮਾਉਣੇ ਆ ਜਿੰਨੇ ਹੁੰਦੇ ਅੜਾ ਦੇਈਦੇ ਆ ਹੱਕ ਦੇ ਖਾਣੇ ਆ ਦੋ ਨੰਬਰ ਦਾ ਨਾ ਤਾਂ ਕੰਮ ਕੀਤਾ ਨਾ ਕਰਨਾ ਨਾ ਕਦੇ ਸੋਚਿਆ ਗਲਤੀਆਂ ਬੰਦੇ ਤੋਂ ਕਈ ਹੋ ਜਾਂਦੀਆਂ ਹੁੰਦੀਆਂ ਹੁਣ ਆਪਾਂ ਕਿਹਨੂੰ ਦੱਸੀਏ ਆਪਾਂ ਕਿਹਨੂੰ ਦੱਸਣਾ ਵੀ ਮੈਂ ਆਹ ਕਰਦਾ ਜਾਂ ਆਹ ਕਰਦਾ ਮੈਂ ਆਪਦੀ ਜ਼ਿੰਦਗੀ ਬਤੀਤ ਕਰ ਰਿਹਾ ਸੋਹਣੀ ਕਰ ਰਿਹਾ ਪਿੰਡੋਂ ਕਾਲਜ ਚਾਹ ਪੀਨਾ ਤੜਕੇ ਰੋਟੀ ਖਾ ਲਈ ਜ਼ਿੰਦਗੀ ਸ਼ੁਰੂ ਹੋ ਜਾਂਦੀਆਂ ਨਿੱਤ ਮੁੱਗ ਵਾਲੀਆਂ ਤੀਆਂ ਹੁੰਦੀਆਂ ਲੋਕ ਕੋਈ ਕੀ ਕਰਦੇ ਆ ਕੋਈ ਕੀ ਕਰਦੇ ਆ ਆਪਾਂ ਤਾਂ ਇੱਕ ਆਨੰਦ ਲੈਣਾ ਅਤੇ ਆਨੰਦ ਵੀਰੇ ਚੱਲੀ ਜਾਂਦਾ ਹੁਣ ਗਰੀਬੀ ਮੈਂ ਤੈਨੂੰ ਮਾੜਾ ਸਾਈਕਲ ਦਾ ਦੱਸਤਾ ਹੁਣ ਕਈ ਵਾਰੀ ਆਟਾ ਨਹੀਂ ਹੁੰਦਾ ਸੀ
ਹੁਣ ਆਟਾ ਮੈਂ ਤੈਨੂੰ ਇੱਕ ਸਾਰੀ ਗਰੀਬੀ 'ਚੋਂ ਮੈਂ ਤੈਨੂੰ ਸਿਰੇ ਦੀ ਇੱਕ ਸੁਣਾਤੀ। ਕਈ ਵਾਰੀ ਆਟਾ ਨਹੀਂ ਹੁੰਦਾ ਸੀ ਪਰ ਆਪਾਂ ਗਰੀਬੀ ਦੱਸ ਕੇ ਆਪਦਾ ਮਜ਼ਾਕ ਉਡਾਉਣਾ ਹੈ ਨਾ। ਜੋ ਬੀਤੀਆਂ ਮੇਰੇ 'ਤੇ ਬੀਤੀਆਂ ਵਾ ਬੀਤ ਗਈਆਂ ਵਾ ਵਧੀਆ ਹੈ। ਕੱਲ੍ਹ ਵੀ ਜਦੋਂ ਨੰਗ ਸੀ ਉਦੋਂ ਵੀ ਨਜ਼ਾਰੇ ਲਏ ਆ, ਜਦੋਂ ਅੱਜ ਸਰਦਾਰ ਹੈ ਅੱਜ ਵੀ ਨਜ਼ਾਰੇ ਹੈ, ਪਹਿਲਾਂ ਵੀ ਉਹਦੇ ਕਹਿਣ ਵਾਂਗੂ ਫੁੱਲ ਨਜ਼ਾਰੇ ਲਏ ਅੱਜ ਵੀ ਨਜ਼ਾਰੇ ਲਏ, ਫਿਰ ਫਰਕ ਕੀ ਰਹਿ ਗਿਆ ਬਾਈ ਹੈ ਨਾ। ਇਹ ਪਰ ਸਿਖਾਉਂਦੀ ਬਹੁਤ ਕੁਛ ਹੈ, ਲੋਕਾਂ ਦੇ ਚਿਹਰੇ ਬਹੁਤ ਮੂਹਰੇ ਲਿਆਉਂਦੀ ਹੈ। ਠੀਕ ਹੈ। ਅੱਜ ਕੱਲ੍ਹ ਬਾਈ ਬੜੇ ਤੁਸੀਂ ਸੈਲੀਬ੍ਰਿਟੀ ਬਣੇ ਹੋਏ ਆ, ਜਦੋਂ ਲੋਕ ਤੁਹਾਨੂੰ ਸੱਦੇ ਆ, ਚਾਹੇ ਉਹ ਟੂਰਨਾਮੈਂਟ ਹੋਵੇ ਚਾਹੇ ਵਿਆਹ ਸ਼ਾਦੀਆਂ ਹੋਵੇ, ਜਦੋਂ ਤੁਹਾਨੂੰ ਲੋਕ ਉੱਥੇ ਬੁਲਾਉਂਦੇ ਆ, ਸਨਮਾਨ ਚਿੰਨ ਤੁਹਾਨੂੰ ਦੇਖ ਹੀ ਲਿਆ ਸੀ ਵੀ ਕਿੰਨੇ ਜ਼ਿਆਦਾ ਤੁਹਾਡੇ ਸਨਮਾਨ ਚਿੰਨ ਮਿਲੇ ਹੋਏ ਆ, ਤੁਹਾਨੂੰ ਸਨਮਾਨਿਤ ਕੀਤਾ ਹੋਇਆ, ਜਦੋਂ ਲੋਕ ਤੁਹਾਨੂੰ ਉੱਥੇ ਬੁਲਾਉਂਦੇ ਆ ਕਿਵੇਂ ਦਾ ਮਹਿਸੂਸ ਹੁੰਦਾ ਫਿਰ ਪੀਤੇ ਲੱਥ ਨੂੰ ਉੱਥੇ ਜਾ ਕੇ? ਮੈਂ ਦੱਸਦਾ ਵੀਰੇ, ਮਾਣ ਬਹੁਤ ਮਹਿਸੂਸ ਹੁੰਦਾ, ਪਰ ਇਹ ਦੁਨੀਆ ਸਭ ਤੋਂ ਵੱਡਾ ਜੋਕਰ ਆ ਤਾਂ ਵਾਲਾ, ਉਹਨੇ ਆਪਾਂ ਨੂੰ ਛੋਟੇ ਜੋਕਰ ਬਣਾਇਆ ਵਾ ਵੀ ਮੈਂ ਚੱਲੋ ਜਿਵੇਂ ਚੱਲਦਿਆਂ ਮੈਂ ਨਚਾਉਣਾ ਤੁਹਾਨੂੰ। ਉਹ ਪਤਾ ਕੀ ਆ, ਇਹ ਜਿਹੜੀ ਦੁਨੀਆ ਉੱਥੇ ਹੁਣ ਜਦੋਂ ਮੈਂ ਜਾਣਾ, ਹੁਣ ਆਪਾਂ ਨੂੰ ਚਿਹਰਾ ਹੁਣ ਨਿੱਤ ਆਪਾਂ ਸਾਹਨਾ 'ਚ ਰਹਿੰਦੇ ਹਾਂ, ਅਤੇ ਜਦੋਂ ਨਿੱਤ ਦੁਨੀਆਦਾਰੀ ਵੇਖੋਗੇ ਨਾ ਤੁਹਾਨੂੰ ਬਹੁਤ ਕੁਛ ਪਤਾ ਲੱਗਣ ਲੱਗ ਜੂ ਵੀ ਉਹ ਬੰਦਾ ਕਿਹੜੀ ਨਜ਼ਰ ਨਾਲ ਦੇਖ ਰਿਹਾ, ਉਹ ਬੰਦਾ ਕਿਹੜੀ ਨਾ। ਹੁਣ ਮੈਨੂੰ ਕਈ ਗਾਲਾਂ ਕੱਢਦੇ ਆ, ਕਈ ਆਈਟਮ ਕੀ ਆ, ਇਹਨੂੰ ਕਾਹਦੇ ਵਾਸਤੇ ਸੱਦਣਾ, ਉਹ ਉਹਨਾਂ ਦੀ ਬੁੱਧੀ ਹੈ ਹੈ ਨਾ। ਹੁਣ ਮੈਨੂੰ ਅਗਲਿਆਂ ਨੇ ਜਿਹਦੇ ਨਾਲ ਮੇਰਾ ਪਿਆਰ ਹੈ, ਸਾਹਨ ਨੂੰ ਸਾਹਣ ਤਾਂ ਸੱਦੂਗਾ ਹੈ ਨਾ, ਝੋਟਿਆਂ ਨੂੰ ਝੋਟਾ ਤਾਂ ਸੱਦੂਗਾ। ਇਹ ਇਹ ਬੰਦ ਮਰਦ ਨੂੰ ਮਰਦ ਦਾ ਬੱਚਾ ਹੀ ਸੱਦਾ ਹੁੰਦਾ, ਕੈਰ ਲੋਕ ਨਹੀਂ ਸੱਦੇ ਹੁੰਦੇ। ਠੀਕ ਆ। ਹੁਣ ਕਈ ਟੂਰਨਾਮੈਂਟਾਂ 'ਤੇ ਮੈਂ ਗਿਆ, ਮੈਨੂੰ ਬਹੁਤ ਪਿਆਰ ਮਿਲਦਾ, ਜਿੰਨੇ ਵੀ ਟੂਰਨਾਮੈਂਟ ਵਾਲਿਆਂ ਨੇ ਜਿੰਨੇ ਵੀ ਮੈਨੂੰ ਕੱਪ ਦਿੱਤੇ ਆ ਜਾਂ ਜਿੰਨੇ ਵੀ ਕੁਛ। ਹੁਣ ਮੇਰੇ ਯਾਰ ਦਾ ਜ਼ਿਕਰ ਕਰਦਾ ਇੱਕ ਦਾ, ਲੈ ਜਗਰਾਵਾਂ ਤੋਂ ਇੱਕ ਜਗਰਾਵਾਂ ਤੋਂ ਭਲਵਾਨ ਹੈ, ਉਹ ਹੈਗਾ ਪਿੰਡ ਉਹਦਾ ਭੰਮੀਪੁਰਾ, ਅਤੇ ਮੇਰਾ ਖਾਸ ਯਾਰ ਹੈ, ਉਹਨੇ ਮੈਨੂੰ 9 ਫੁੱਟ ਦਾ ਕੱਪ ਦੇਖਿਆ ਹੈ ਨਾ ਘਰੇ, ਉਹ ਉਹਨੇ ਦਿੱਤਾ ਮੈਨੂੰ 10,000 ਦਾ ਕੱਪ ਹੈ, ਅਤੇ ਅਗਲੇ ਨੇ ਮੈਨੂੰ ਕੈਨੇਡਾ ਤੋਂ ਸਪੈਸ਼ਲ ਪੈਸੇ ਪਾਏ। ਹੁਣ ਉਹਨੇ ਜੇ 10-9 ਦੀ ਕਿਰਤ ਕਮਾਈ ਕੌਣ ਕਿਸੇ ਨੂੰ ਪਾਉਂਦਾ, ਇਕੱਠੇ ਕਰਨ ਵਾਲੇ ਬਹੁਤ ਆ ਪੈਸੇ, ਪਰ 10-9 ਦੀ ਵਿਰਲਾ ਹੀ ਪਾਉਂਦਾ ਹੁੰਦਾ ਕੋਈ, ਅਤੇ 10-9 ਦੀ ਵਿਰਲਾ 10-9 ਦੀ ਮੈਂ ਗਾਂਹ ਵਾਲੇ ਨੂੰ ਇਹ ਕਹਿੰਦਾ ਹੁੰਦਾ ਵੀਰੇ 10-9 ਦੀ ਦੇਈ, ਮੈਂ ਆਪ 10-9 ਦੀ ਖਾਣ ਵਾਲਾ, ਅਤੇ ਗਾਂਹ ਵੀ ਅਗਲੇ ਨੂੰ ਫੋਨ ਲਾ ਕੇ ਪਹਿਲਾਂ ਇਹ ਕਹੀਦਾ ਵੀਰੇ 10-9 ਦੀ ਦੇਈ, ਤੂੰ ਕੰਮ ਟੁਚਲੂ ਹੋਰ ਕਰਦਾ ਹੋਵੇ ਕੋਈ, ਅਤੇ ਉਹ ਅਖੇ ਕਰਾਂ ਜਿਵੇਂ ਕਰੂਗਾ ਉਵੇਂ ਭਰੂਗਾ। ਮੈਂ 10-9 ਦੀ ਕਿਰਤ ਵਾਲਾ ਬੰਦਾ, ਅਤੇ 10-9 ਦੀ ਕਿਰਤ ਵਾਲੇ ਬੰਦੇ ਤੋਂ ਮੈਂ ਗਾਂਹ ਤੋਂ ਪੈਸੇ ਲੈਂਦਾ। ਵਧੀਆ ਓਕੇ, ਮੈਨੂੰ ਵੀਰੇ 5 ਆ ਜਾਣ ਮੇਰੇ ਲਈ ਉਹ ਵੀ ਕਰੋੜ ਆ, ਮੈਨੂੰ 10 ਆ ਜਾਣ ਮੈਨੂੰ ਉਹ ਵੀ ਕਰੋੜ ਆ, ਪਰ ਆਪਣਾ ਇੱਕ ਬ੍ਰਾਂਡ ਹੈ, ਇਹ ਨਹੀਂ ਬਾਈ 1,000 ਰੁਪਈਏ 'ਤੇ ਰੀਲ ਪਾਤੀ ਆਪਾਂ, ਬਾਈ 1,500 'ਤੇ ਆਪਾਂ ਸਟੋਰੀ ਪਾਤੀ, 2,500 ਸਟੋਰੀ ਦਾ, 5,000 ਰੀਲ ਦਾ, ਆਵੇ ਨਾ ਆਵੇ, ਪਿੰਡ ਦਾ ਨਾਂ ਚੱਲੇ, ਮਾਂ ਪਿਓ ਦਾ ਨਾਂ ਚੱਲੇ, ਕੁਛ ਨਹੀਂ ਚਾਹੀਦਾ। ਆਪਾਂ ਕਿਹਨੂੰ ਦੱਸਣਾ ਵੀ ਅਸੀਂ ਆਏ ਹਾਂ, ਸਾਡਾ ਤਾਂ ਦੱਸਣ ਦੀ ਲੋੜ ਹੀ ਨਹੀਂ, ਸਾਡਾ ਤਾਂ ਦੁਨੀਆ ਨੂੰ ਪਤਾ ਲੱਗ ਗਿਆ ਵੀ ਅਸੀਂ ਕੌਣ ਹਾਂ ਅਤੇ ਕੀ ਹਾਂ। ਅਸੀਂ ਤਾਂ ਨਜ਼ਾਰਿਆਂ ਵਾਲੇ ਬੰਦੇ ਹਾਂ, ਇਹਦੇ ਰਾਹੀਂ ਦੱਸਦਾ ਤੇਰੇ ਚੈਨਲ ਦੇ ਰਾਹੀਂ, ਨਜ਼ਾਰੇ ਲਏ ਆ, ਨਜ਼ਾਰੇ ਲੈਣੇ ਆ, ਤੜਕੇ ਖਾ ਲਈਦੀਆਂ, ਜਿੱਦਣ ਜੀ ਕਰਦਾ ਚਿੱਟਾ ਪਾਉਣਾ ਵੀ ਚਿੱਟਾ ਪਾ ਲਿਆ ਕੁੜਤਾ ਪਜਾਮਾ, ਉੱਦਣ ਜਿੱਦਣ ਜੁੱਤੀ ਪਾਉਂਦੀ ਜਿੱਦਣ ਚਾਦਰਾ ਲਾਉਣਾ। ਹਾਂ, ਮੇਰੇ ਪੰਜਾਬ ਨੂੰ ਮੈਂ ਪਿਆਰ ਕਰਦਾ, ਮੇਰੇ ਪੰਜਾਬ ਨੂੰ ਮੈਂ ਪਿਆਰ ਕਰਦਾ ਰਹੂੰਗਾ। ਠੀਕ ਹੈ। ਇੱਥੇ ਦੁਨੀਆ ਜਿੰਨੀਆਂ ਗੱਲਾਂ ਉਨੇ ਮੂੰਹ, ਦੁਨੀਆਂ ਨੇ ਤਾਂ ਭੌਂਕਣਾ, ਉਹਨਾਂ ਦਾ ਕੰਮ ਆ ਬਾਈ। ਹੁਣ ਕਮੈਂਟ ਵਾਲੇ ਆ, ਜਿਹੜਾ ਫੇਕ ਬੰਦਾ ਹੁੰਦਾ ਉਹ ਕਮੈਂਟ ਕਰ ਦਿੰਦਾ, ਅਸਲ ਮਰਦ ਦਾ ਬੱਚਾ ਅਸਲ ਮਿਲਦਾ ਹੁੰਦਾ, ਉਹ ਕਮੈਂਟਾਂ 'ਚ ਕੁਛ ਕਹਿੰਦਾ ਹੀ ਨਹੀਂ, ਉਹ ਬੋਲਦਾ ਹੀ ਨਹੀਂ। ਇਹ ਜਿਹੜੇ ਲੂਲੀ ਫੁੱਲੀ ਹੈ ਨਾ ਕਮੈਂਟਾਂ ਵਾਲੀ, ਇਹਨਾਂ ਦਾ ਕੰਮ ਹੈ। ਠੀਕ ਹੈ। ਇਹਨਾਂ ਨੇ ਕੀ ਕਰਨਾ, ਇਹਨਾਂ ਨੇ ਇਹਨੂੰ ਹੁਣ ਕਈ ਬੰਦੇ ਵਿੱਚ ਭੀੜ ਭੇਜ ਦਿੰਦੇ ਆ, ਕਿਸੇ ਨੂੰ ਵੀ ਵਿੱਚ ਮੈਨੂੰ ਵੀ ਭੇਜ ਦਿੰਦੇ ਆ, ਚਲੋ ਮੈਨੂੰ ਭੇਜ ਦੇਣਗੇ, ਮੈਂ ਕਹਿੰਦਾ ਯਾਰ ਹੋਰ ਕਿਸੇ ਨੂੰ ਨਾ ਭੇਜਣ, ਮੈਨੂੰ ਭੇਜ ਦੇਣ, ਮੈਨੂੰ ਕੋਈ ਗੁੱਸਾ ਗਿਲਾ ਹੀ ਨਹੀਂ। ਉਹਨਾਂ ਦੀ ਔਕਾਤ ਭੇੜ ਤੋਂ ਵੀ ਘੱਟ ਹੁੰਦੀ ਹੈ। ਕਿਉਂ ਹੁੰਦੀ ਹੈ? ਉਹਨਾਂ ਨੇ ਭੇੜ ਜਾਂ ਬੱਕਰੀ ਜਾਂ ਕੋਈ ਕੁੱਤਾ ਲੈ ਕੇ ਜਾਂ ਕੋਈ ਭੇਜਣਾ ਹੁੰਦਾ, ਉਹਨਾਂ ਦੀ ਔਕਾਤ ਹੀ। ਜਿਵੇਂ ਹੁਣ ਮੈਂ ਬਾਈ ਤੇਰੇ 'ਤੇ ਕਮੈਂਟ ਕਰਤਾ, ਵੀ ਤੂੰ ਕੁੱਤਾ ਹੈ, ਇਹਦਾ ਮਤਲਬ ਮੇਰੀ ਸੋਚ ਦਾ ਤੈਨੂੰ ਕਮੈਂਟਾਂ ਤੋਂ ਪਤਾ ਲੱਗ ਗਿਆ ਵੀ ਮੇਰੀ ਸੋਚ ਕਿੱਥੋਂ ਤਿੱਕਰ ਹੈ, ਵੀ ਕੁੱਤੇ ਤਿੱਕਰ ਹੀ ਹੈ, ਕੁੱਤੇ ਤੋਂ ਗਾਂਹ ਹੈ ਨਹੀਂ। ਇਹ ਕਮੈਂਟਾਂ ਵਾਲਿਆਂ ਦੀ ਸੋਚ, ਜਿਵੇਂ ਕੋਈ ਲਿਖਦਾ ਨਾ, ਉਹਨਾਂ ਦੀ ਕਮੀਣਪੁਣਾ, ਉਹਨਾਂ ਦੇ ਥੋਟ, ਉਹਨਾਂ ਦੇ ਲਿਖਣ ਤੋਂ ਪਤਾ ਲੱਗ ਜਾਂਦਾ ਵੀ ਇਹਨਾਂ ਦੀ ਔਕਾਤ ਕਿੱਥੇ ਕਹਿ। ਮੈਂ ਕਮੈਂਟ ਵਾਲਿਆਂ ਨੂੰ ਇਹ ਕਹਿੰਦਾ ਹੁੰਦਾ ਵੀਰੇ ਮੈਨੂੰ ਕੁਛ ਭੇਜੀ ਜਾਓ, ਮੈਂ ਤਾਂ ਨਜ਼ਾਰੇ ਲੈਂਦਾ, ਤੁਸੀਂ ਮੇਰੇ ਨਜ਼ਾਰੇ ਰੋਕ ਦਿਓਗੇ? ਮੈਂ ਤਾਂ ਆਪਦੇ ਨਜ਼ਾਰੇ ਲੈਂਦਾ ਨਾ। ਮੈਂ ਤਾਂ ਕਮੈਂਟ ਵਾਲਿਆਂ ਨੂੰ ਇਹ ਬੇਨਤੀ ਕਰਦਾ ਵੀ ਜੇ ਮਰਦ ਦੇ ਬੱਚੇ ਹੁੰਦੇ ਆ ਨਾ, ਤਾਂ ਮਰਦਾਂ ਵਾਂਗੂ ਜਿਉਂਆ ਕਰੋ, ਝੋਟਿਆਂ ਵਾਂਗੂ ਜਿਉਂਆ ਕਰੋ, ਐਵੇਂ ਕਿਸੇ ਨੂੰ ਕਮੈਂਟ 'ਚ ਮਾੜਾ ਚੰਗਾ ਨਾ ਆਖਿਆ ਕਰੋ, ਅਤੇ ਫੇਕ ਪੇਜ ਨਾ ਬਣਾਇਆ ਕਰੋ। ਸਾਹਨਾਂ ਦੀਆਂ ਗੱਲਾਂ ਉੱਡਦੀਆਂ ਹੁੰਦੀਆਂ, ਮਰਦਾਂ ਦੀਆਂ ਗੱਲਾਂ ਉੱਡਦੀਆਂ ਹੁੰਦੀਆਂ, ਕੈਰਾਂ ਦੀਆਂ ਗੱਲਾਂ ਨਹੀਂ ਉੱਡਦੀਆਂ ਹੁੰਦੀਆਂ। ਠੀਕ ਹੈ। ਸਾਨੂੰ ਤਾਂ ਕੋਈ ਚੱਕਰ ਹੀ ਨਹੀਂ, ਮਰੇ ਕੋਈ ਜੀਵਿਆ ਵੇਲਾ, ਸਟੈਕ ਕੋਈ ਕਿਹਦੇ ਕੋਲ ਹੁੰਦੀ, ਕੋਈ ਕਿਹਦੇ ਕੋਲ ਹੁੰਦੀ ਹੈ ਹੈ ਨਾ, ਕਿਸੇ ਦੇ ਕਿੰਨੇ ਸਟਾਰ ਲੱਗੇ ਹੁੰਦੇ, ਕਿਸੇ ਦੇ ਕਿੰਨੇ ਸਟਾਰ, ਸਾਡੇ ਕੋਈ ਸਟਾਰ ਨਹੀਂ ਲੱਗਿਆ ਫਿਰ ਵੀ ਸਟੈਕ ਹੈ, ਇਹਦਾ ਮਤਲਬ ਆ ਅਸੀਂ ਦੁਨੀਆ ਤੋਂ ਆਪਾਂ ਹੈ ਨਾ। ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੈ, ਕਈਆਂ ਨੂੰ ਦੱਸਣਾ ਪੈਂਦਾ ਵੀਰੇ ਮੇਰੀ PhD ਕੀਤੀ ਹੈ, ਵੀਰੇ ਮੈਂ ਆਹ ਇੱਥੇ ਲੱਗਿਆ, ਸਾਨੂੰ ਲੋ ਸਾਡਾ ਕੋਈ ਅਸੀਂ 0 ਹਾਂ, ਅਨਪੜ੍ਹ ਬੰਦਾ ਮੈਂ, 0 ਮੈਂ, ਅਤੇ ਲੋਕਾਂ ਨੂੰ ਮੈਂ ਦੱਸਾਂ, ਲੋਕ ਕਈ ਬੰਦੇ ਹੁੰਦੇ ਆ ਜੀ ਅਸੀਂ ਜੀ ਆਹ ਕੀਤਾ, ਅਤੇ ਅਸੀਂ ਕੀ ਕੀਤਾ ਬਾਈ,
ਅਸੀਂ ਆਪਦੀ ਜ਼ਿੰਦਗੀ ਮਾਣੀ ਹੈ। ਲੈ ਸਾਥੋਂ ਕੋਈ ਪੁੱਛੇ, ਉਹ ਕਹਿੰਦਾ ਵੀ ਮੇਰੀ PhD ਕੀਤੀ ਹੈ। ਕੀਤੀ ਹੈ ਸਾਨੂੰ ਤਾਂ ਕੋਈ ਭਾਅ ਨਹੀਂ, ਹੈ ਨਾ, ਸਾਡੀ PhD ਦਾ ਸਾਨੂੰ ਭਾਅ ਹੈ, ਕਿਸੇ ਦੀ ਵੀਰੇ ਕੋਈ ਵੀ ਬੰਦਾ ਜਿਹੜਾ ਮਨੁੱਖ ਆ ਨਾ। ਹੁਣ ਕਈ ਬੰਦੇ ਹੁੰਦੇ, ਅਸੀਂ ਜੀ ਆਹ ਕੰਮ ਕੀਤਾ, ਸਾਨੂੰ ਤਾਂ ਕੋਈ ਭਾਅ ਨਹੀਂ। ਜਿਨ੍ਹਾਂ ਨੇ ਕੰਮ ਕੀਤਾ ਨਾ ਉਹ ਤਾਂ ਕ੍ਰਾਂਤੀਕਾਰੀ ਜਿਉਂਦਾ ਰਹੇ, ਮੇਰਾ ਭਗਤ ਸਿੰਘ, ਠੀਕ ਹੈ। ਆਪਾਂ ਤਾਂ ਬਾਈ ਉਹਦੇ ਫੈਨ ਆ, ਪੜ੍ਹਨਾ ਪੜ੍ਹਨਾ ਆਪਾਂ ਟਾਇਰ ਹੀ ਬੰਦੇ ਹਾਂ। ਆਪਾਂ ਤਾਂ ਭਗਤ ਸਿੰਘ ਨੂੰ ਆਪਦਾ ਜ਼ਿੰਦਗੀ ਦਾ ਪਿਓ ਮੰਨਦੇ ਹਾਂ। ਯਾਰ ਉਹ ਬੰਦੇ ਨੇ ਕੁਰਬਾਨ ਕੀਤੀ ਆਪਦੀ 23 ਸਾਲਾਂ 'ਚ, ਮੈਂ 23 ਸਾਲਾਂ 'ਚ ਉੜਦਾ ਸੀ, ਉਹਨੇ ਜ਼ਿੰਦਗੀ ਕੁਰਬਾਨ ਕਰਤੀ। ਆਪਾਂ ਤਾਂ ਇਹੋ ਜਿਹੇ ਬੰਦਿਆਂ ਦੇ ਫੈਨ ਹੈ। ਆਪਾਂ ਲੁਹਾਰੇ ਵਰਗਿਆਂ ਦੇ, ਜਿਹੜੇ ਬੰਦਾ ਸਿੰਘ ਹਵਾਰੇ ਵਰਗੇ ਆ ਨਾ, ਆਪਾਂ ਉਹਨਾਂ ਦੇ ਫੈਨ ਹੈ। ਅੱਜ ਹੁਣ ਬੰਦੀ ਸਿੰਘਾਂ ਦੀ ਗੱਲ ਕਰਨੀ ਚਾਹੀਦੀ ਹੈ, ਹੈ ਨਾ, ਭਾਵੇਂ ਮੈਂ ਜਿਹੋ ਜਿਹਾ ਮਰਜ਼ੀ ਹੈ, ਮੇਰਾ ਰੂਪ ਜਿੱਦਾਂ ਦਾ ਮਰਜ਼ੀ ਹੈ। ਅੱਛਾ ਬਈ, ਪੜ੍ਹਾਈ ਲਿਖਾਈ ਦੀ ਤੁਸੀਂ ਗੱਲ ਕੀਤੀ ਹੈ, ਪੀਤੇ ਲੱਤ ਨੇ ਕਿੰਨੀ ਪੜ੍ਹਾਈ ਕੀਤੀ ਹੈ ਹੁਣ ਤੱਕ? ਗ੍ਰੈਜੂਏਸ਼ਨ ਕੀਤੀ ਹੋਵੇ ਬਈ, ਕੌਡੀ ਦੇ ਸਿਰ ਤੇ ਕੀਤੀ ਹੈ, ਉਹ ਜਿਉਂਦੀ ਰਹੇ ਮੈਡਮ ਜੀ ਨੇ ਆਪਾਂ ਨੂੰ ਪਾਸ ਕਰਾਤਾ, ਹੈ ਨਾ। +2 ਵੀ ਕੀਤੀ ਹੈ, 10ਵੀਂ ਵੀ ਕੀਤੀ ਹੈ, ਪਰ ਕੀਤੀ ਹੈ 11ਾਂ 'ਚ ਹੀ, ਹੈ ਨਾ। 8ਵੀਂ 'ਚ ਮੈਂ 3 ਵਾਰੀ ਫੇਲ ਹੋਇਆ, 5ਵੀਂ 'ਚ ਵੀ ਫੇਲ ਹੋਇਆ, ਹੈ ਨਾ, ਅਤੇ +2 ਵੀ ਫੇਲ ਹੋਇਆ, ਫੇਲ ਹੀ ਹੋਏ ਆ ਫੇਲ। ਅਤੇ ਕਦੇ ਪਰ ਆਪਾਂ ਨੂੰ ਇਹ ਕੋਈ ਚੱਕਰ ਨਹੀਂ ਵੀ ਫੇਲ ਹੋਇਆ, ਫੇਲ ਵੀ ਉਹ ਬੰਦੇ ਹੀ ਹੁੰਦੇ ਨਾ ਜਿਨ੍ਹਾਂ 'ਚ ਕੋਈ ਗੱਲਬਾਤ ਹੁੰਦੀ ਹੈ। ਕਿਵੇਂ ਉਹ ਹੁਣ ਤੁਹਾਨੂੰ ਗੱਲਬਾਤ ਦੱਸ ਦਿੰਦਾ, ਹੁਣ ਮੇਰੇ ਆਹ ਇਹ ਵੀ ਗੱਲਬਾਤ ਹੀ ਹੈ ਨਾ, ਆਹ ਇਹ ਵੀ ਗੱਲਬਾਤ ਹੀ ਹੈ ਨਾ, ਹੁਣ ਆਹ ਕਿਸੇ ਤੇ ਪਈ ਨਹੀਂ ਪੰਜਾਬ ਦੇ ਵਿੱਚ ਗੱਲਬਾਤ ਨਹੀਂ, ਅਤੇ ਆਹ ਵੀ ਗੱਲਬਾਤ ਹੀ ਹੈ, ਇਹ ਗੱਲਬਾਤ ਕਰਾਉਣੀ ਪੈਂਦੀ ਹੈ। ਹੁਣ ਆਹ ਕੀਦਾ, ਇਹ ਵੀ ਗੱਲਬਾਤ ਹੀ ਹੈ, ਮੈਂ ਫੇਲ ਹੋਣ ਦਾ ਕਾਰਨ ਆਹ ਮੇਰੀ ਗੱਲਬਾਤ ਹੈ ਵੀਰੇ। ਜੇ ਕੁਛ ਕਰਨਾ ਨਾ ਪਹਿਲਾਂ ਫੇਲ ਹੋਣਾ ਹੁੰਦਾ। ਮੈਂ ਲੰਡਰ ਬੰਦੇ ਨੂੰ ਲਾਈਕ ਕਰਦਾ, ਮੇਰੀ ਸੋਚਣ ਸ਼ਕਤੀ ਹੋਰ ਹੈ ਯਾਰ। ਤੁਸੀਂ, ਮੈਂ ਨਾ ਇੱਕ ਦਿਨ ਸਿਵਿਆਂ 'ਚ, ਮੇਰੇ ਪਿੰਡ ਕੋਈ ਮਰਗ ਹੋ ਗਈ, ਮੈਂ ਸਿਵਿਆਂ 'ਚ ਗਿਆ। ਅੱਛਾ, ਜਿਹੜਾ ਤਾਂ ਸਿਉਂ ਆ ਗਿਆ ਉਹਨੂੰ ਤਾਂ ਸਾਰਿਆਂ ਨੇ ਐਂ ਕਰਤਾ, ਨਾਲੇ ਆਪਦੀ ਧੌਣ 'ਚ ਘਾਤੀ, ਨਾਲੇ ਐਂ ਕਰਤਾ। ਇੱਕ ਮੇਰੇ ਪਿੰਡ ਦਾ ਬੰਦਾ ਬਹੁਤ ਵਧੀਆ, ਉਹ ਆਪਦੇ ਬਾਰ 'ਚ ਹੀ ਬੈਠਾ ਹੁੰਦਾ, ਪੈਰਾਂ ਭਾਰੀ ਵਹਿੰਦਾ ਉਹ, ਅਤੇ ਆਪਦੇ ਬਾਰ 'ਚ ਬੈਠਾ ਹੁੰਦਾ। ਉਹਨੇ ਨਾ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਈ, ਮੇਰੇ ਪ੍ਰੈਕਟੀਕਲ ਦੀ ਗੱਲ ਹੈ, ਜਮ੍ਹਾਂ ਗਰਾਊਂਡ ਲੈਵਲ ਦੀ। ਉਹਨੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਈ, ਅਤੇ 2 ਜਣੇ ਨੇ ਸਤਿ ਸ਼੍ਰੀ ਅਕਾਲ ਬੁਲਾਈ। ਆਪਣੇ ਲੋਕ ਤਾਂ ਸਿਵਿਆਂ 'ਚ ਵੀ ਇੱਕ ਦੂਜੇ ਦਾ ਸਟੈਂਡ ਦੱਸਦੇ ਆ ਵੀ ਆਹ ਤਕੜਾ ਅਤੇ ਆਹ ਮਾੜਾ, ਉੱਥੇ ਤਾਂ ਲੋਕ ਸੁਧਰ ਜਾਣ। ਇਹ ਇੱਥੋਂ ਤੀਕਰ ਤਾਂ ਲੋਕਾਂ ਦੀ ਸੋਚ ਹੈ, ਆਪਾਂ ਕਿਸੇ ਨੂੰ ਕੀ ਦੱਸਣਾ ਯਾਰ। ਇੱਥੇ ਇਹ ਤਾਂ ਦੁਨੀਆਦਾਰੀ ਹੈ, ਇਹਨੇ ਤਾਂ ਚੱਲੀ ਜਾਣੀ ਹੈ। ਅੱਜ ਮੈਂ ਇੱਥੇ ਹਾਂ, ਕੱਲ੍ਹ ਮੇਰੀ ਥਾਂ 'ਤੇ ਕੋਈ ਹੋਰ ਆਜੂ, ਹੈ ਨਾ। ਆਪਾਂ ਤਾਂ ਇੱਕ ਗੱਲ ਜਾਣਦੇ ਹਾਂ ਵੀਰੇ, ਬ੍ਰਾਂਡ ਛੱਡਣਾ ਬਹੁਤ ਔਖਾ। ਆਪਾਂ ਤਾਂ ਬ੍ਰਾਂਡ ਛੱਡਣਾ ਸੀ, ਬਗਰਾੜੀ ਦਾ ਇੱਕ ਹੈਗਾ ਜਾਇਆ, ਹੈ ਨਾ, ਮੇਰੀ ਮਾਂ ਜਿਉਂਦੀ ਰਹੇ ਜਿਹਨੇ ਮੈਨੂੰ ਦੁਨੀਆ ਦਿਖਾਈ ਆ। ਆਪਾਂ ਨੂੰ ਕਿਸੇ ਤਾਂ ਕੋਈ ਮਤਲਬ ਹੀ ਨਹੀਂ, ਜਿਹੜੇ ਬੰਦਿਆਂ ਨੂੰ ਪਤਾ ਹੀ ਨਹੀਂ ਦੁਨੀਆਦਾਰੀ ਕੀ ਹੁੰਦੀ, ਅਸੀਂ ਤਾਂ ਉਹਨਾਂ ਨੂੰ ਲਵ ਕਰਦੇ ਹਾਂ ਨਾ। ਅਸੀਂ ਫੈਨ ਹਾਂ ਕਿਸੇ ਦੇ, ਅਸੀਂ ਫੈਨ ਹਾਂ ਭਗਤ ਸਿੰਘ ਦੇ, ਠੀਕ ਹੈ। ਅਸੀਂ ਤਾਂ ਕ੍ਰਾਂਤੀਕਾਰੀ ਦੇ ਫੈਨ ਹਾਂ ਬੰਦਿਆਂ ਦੇ, ਠੀਕ ਹੈ। ਅਸੀਂ ਉਹਨਾਂ ਯੋਧਿਆਂ ਦੇ ਫੈਨ ਹੈ ਜਿਨ੍ਹਾਂ ਦਾ ਹੁਣ ਕਿਤੇ ਕਿਹਦੀ ਮਟੀ ਬਣਾ ਦਿੰਦੇ, ਕਿਤੇ ਕਿਹਦੀ ਮਟੀ ਬਣਾ ਦਿੰਦੇ। ਮਟੀ ਉਹਨਾਂ ਲੋਕਾਂ ਦੀ ਬਣਾਓ ਜਿਨ੍ਹਾਂ ਨੇ ਕੁਛ ਕੀਤਾ। ਤੇ ਬਈ ਗੱਲ ਜੇ ਕਰਗੇ, ਤੁਹਾਡੀ ਉਮਰ ਕਾਫੀ ਹੋ ਚੁੱਕੀ ਹੈ ਹਨਾ, ਪੀਤੇ ਲੱਥ ਦਾ ਹੁਣ ਕੀ ਪ੍ਰੋਗਰਾਮ ਅੱਗੇ, ਵਿਆਹ ਵਗੈਰਾ ਕਰਵਾਉਣਗੇ? ਵਿਆਹ ਤਾਂ ਬਈ ਸਾਰੇ, ਕੋਈ ਮੁੰਡਾ ਭਾਲੀ ਜਾਂਦਾ, ਕੋਈ ਗੱਡੀ ਭਾਲੀ ਜਾਂਦਾ, ਕੋਈ ਕੋਠੀ ਭਾਲੀ ਜਾਂਦਾ। ਅਸੀਂ ਇਹ ਦੁਨਿਆਵੀ ਚੀਜ਼ਾਂ 'ਚ ਉਲਝਣਾ ਹੀ ਨਹੀਂ, ਅਸੀਂ ਤਾਂ ਆਨੰਦ ਲੈਣਾ ਹੈ ਤਾਂ ਆਨੰਦ ਲੈਣਾ ਹੈ, ਹੈ ਨਾ। ਇੱਥੇ ਲੋਕ ਹੁਣ ਵੀਰੇ ਵਿਆਹ ਵੀ ਹੋ ਜਾਂਦਾ, ਵਿਆਹ ਵੀ ਹੋ ਜਾਂਦਾ, ਹੁਣ ਲਵ ਮੈਰਿਜਾਂ ਹੋਈ ਜਾਂਦੀਆਂ। ਜਿਹਦੀ ਜਿਹਨੇ ਗੱਪ ਮਾਰੇ ਹੁੰਦੇ ਆ ਉਹਦੀ ਟੁੱਟ ਜਾਂਦੀ ਹੈ, ਜਿਹੜਾ ਸੱਚ ਦੱਸਿਆ ਹੁੰਦਾ ਉਹਦੀ ਨਿਭ ਜਾਂਦੀ ਹੈ, ਹੈ ਨਾ। ਵਿਆਹ ਦੀ ਟੌਪਿਕ 'ਤੇ ਗੱਲ ਹੈ, ਹੁਣ ਵਿਆਹ ਵਾਲੇ ਆ, ਵਿਆਹ ਕਰਾਉਣਾ ਚਾਹੀਦਾ। ਇਹ ਵੀ ਬੁਢਾਪੇ ਵੇਲੇ ਪਤਾ ਲੱਗਦਾ ਵਿਆਹ ਕੀ ਹੁੰਦਾ, ਉਦੋਂ ਵੇਖੀ ਜਾਊਗੀ ਫਿਰ ਬਾਈ ਕੀ ਹੋਣਾ ਕੀ ਨਹੀਂ। ਪਰ ਮੈਂ ਵਿਆਹ ਦਾ ਇਹ ਕਹਿਣਾ ਬਈ, ਮੈਂ ਉਲਝਣ ਨਹੀਂ ਚਾਹੁੰਦਾ ਬਾਈ, ਕੋਈ ਇਰਾਦਾ ਨਹੀਂ ਹਲੇ। ਨਾ ਨਾ ਬਾਈ, ਸਾਨਾਂ ਦੇ ਇਰਾਦੇ ਕਾਹਦੇ ਹੁੰਦੇ ਆ, ਆਪਾਂ ਤਾਂ ਬਾਈ ਝੋਟੇ ਹਾਂ ਅਤੇ ਝੋਟਿਆਂ ਵਾਂਗੂ ਜ਼ਿੰਦਗੀ ਜਿਉਣੀ ਹੈ, ਅਤੇ ਜੇ ਆਊਗੀ ਕੋਈ ਝੋਟਾ ਹੀ ਹੋਊਗੀ ਉਹ ਵੀ। ਹਾਂ, ਅੱਛਾ ਬਈ, ਮੰਨ ਲਓ ਤੁਹਾਡੀਆਂ ਵੀਡੀਓ ਕਾਫੀ ਵਾਇਰਲ ਹੁੰਦੀਆਂ, ਕਿ ਤੁਸੀਂ ਜਾਂਦੇ ਹੁੰਦੇ ਆ, ਕਦੇ ਤੁਸੀਂ ਬੱਚਿਆਂ ਨਾਲ ਚੌੜ ਕਰਨ ਲੱਗ ਜਾਂਦੇ ਆ, ਪੰਗੇ ਲੈਣ ਲੱਗ ਜਾਂਦੇ ਆ, ਅਤੇ ਉਦੋਂ ਆਏ ਨਹੀਂ ਤੁਹਾਨੂੰ ਲੱਗਦਾ ਮੈਨੂੰ ਡਰ ਨਹੀਂ ਜਾਂਦੇ ਕਿ ਵੀਰੇ ਜਵਾਕ? ਨਹੀਂ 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 ਵੀਰੇ, ਡਰਦੇ ਜਵਾਕ ਡਰਦੇ, ਜਿਹੜੀ ਗੱਲ ਜਾਇਜ਼ ਹੈ ਹੈ ਨਾ। ਡਰਦੇ ਜਵਾਕ ਉਹ ਕਹਿੰਦੇ ਨੇ ਥਿਰੀ ਨੂੰ ਮਾਲੇ ਆਹ ਕੀ ਆ ਗਿਆ, ਹੈ ਨਾ, ਇਹ ਹੋ ਜਾਂਦੀਆਂ ਹੁੰਦੀਆਂ ਗੱਲਾਂ। ਇਹ ਕੋਈ ਗੱਲ ਨਹੀਂ, ਕਿੱਡੀ ਗੱਲ ਆ, ਬੰਦੇ ਨੂੰ ਦੇਖ ਕੇ ਬੰਦਾ ਡਰਦਾ। ਮੇਰੇ ਵਾਸਤੇ ਕੋਈ, ਪਤਾ ਕੀ ਹੈ ਵੀਰੇ, ਮੇਰੀ ਇਹ ਸਭ ਤੋਂ ਔਖੀ ਪੜ੍ਹਾਈ ਹੁੰਦੀ, ਸਮਾਜ ਨਾਲ ਵਿਚਰਨਾ। ਮੇਰੀ ਬਾਈ ਪੜ੍ਹਾਈ ਇਹ ਹੋ ਗਈ ਵੀ ਮੈਨੂੰ ਤਾਂ ਨੇਤਰ, ਲੋਕ ਕਹਿੰਦੇ ਆ ਚੱਲ ਮੈਂ ਤਾਂ ਜੋਕਰ ਹੈਗਾ, ਲੋਕ ਮੇਰੇ ਨਾਲ ਵੱਡੇ ਜੋਕਰ ਆ ਜਿਹੜੇ ਮੈਨੂੰ ਦੇ, ਮੈਂ ਤਾਂ ਬੇਵਕੂਫ ਹਾਂ ਸਮਝ। ਉਹ ਲੋਕ ਕਦੋਂ ਮੈਨੂੰ ਦੇਖਿਆ ਤੇ ਉਹ ਬੇਵਕੂਫ ਹੈ ਵੀ ਮੈਂ ਤਾਂ ਬੇਵਕੂਫ ਹਾਂ ਸਮਝ ਲਾ, ਮੈਂ ਤਾਂ ਟਾਇਰ ਬੰਦਾ, ਜ਼ੀਰੋ ਬੰਦਾ, ਹੈ ਨਾ। ਪਰ ਮੈਨੂੰ ਦੇਖ ਕੇ ਲੋਕ, ਮੈਂ ਕਹਿੰਦਾ ਮੈਨੂੰ ਦੇਖ ਕੇ ਜੇ ਹੱਸਦੇ ਉਹਨਾਂ ਦੀ ਜ਼ਿੰਦਗੀ ਤਾਂ ਵਧੀਆ ਲੰਘਦੀ ਹੈ। ਜੇ ਮੈਂ ਯਾਰ, ਜੇ ਲੋਕਾਂ ਨੂੰ ਕਿਸੇ ਨੂੰ ਮੈਂ ਕੌਣ, ਹੈ ਨਾ, ਮੈਂ ਕਰਦੀ ਬੱਕਰੀ ਦੀ ਮੈਂ ਵੱਢੀ ਜਾਂਦੀ ਹੈ, ਹੈ ਨਾ। ਅਤੇ ਮੈਂ ਤਾਂ ਇੱਕ ਗੱਲ ਜਾਣਦਾ, ਹੁਣ ਕਿੰਨੇ ਕਲਾਕਾਰ ਆ, ਕੋਈ ਕਹਿੰਦਾ ਜੀ ਮੈਂ ਉਹਦਾ ਫੈਨ ਹੈ, ਹੁਣ ਦੁਨੀਆ ਮੇਰੀ ਬਹੁਤ ਫੈਨ ਹੈ, ਹੈ ਨਾ। ਹੁਣ ਮੈਂ ਕਹਿੰਦਾ ਮੈਂ ਫੈਨ ਆਪਦੀ ਮਾਂ ਦਾ, ਦੁਨੀਆ ਮੇਰੀ ਫੈਨ ਹੈ। ਕੁਦਰਤ ਨੇ ਜੇ ਮੈਨੂੰ ਫੈਨ ਯੋਗਾ ਬਣਾਇਆ ਨਾ, ਤੇਰੀ ਫੈਨ ਫੋਲੋਇੰਗ ਹੈ, ਉਹ ਕੁਦਰਤ ਨੇ ਮੈਨੂੰ ਬਣਾਇਆ ਉਹਦੇ ਯੋਗਾ। ਅੱਛਾ ਬਈ, ਜਦੋਂ ਤੁਸੀਂ ਜਾਂਦੇ ਹੁੰਦੇ ਆ ਕਿਤੇ ਪ੍ਰੋਗਰਾਮਾਂ 'ਤੇ, ਕਈ ਲੋਕ ਤੁਹਾਨੂੰ ਐਂ ਵੀ ਕਹਿੰਦੇ ਹੁਣ ਕਿ ਵੀ ਅਲਾਦੀਨ ਵਾਲਾ ਜਿੰਨਾ ਆ ਗਿਆ। ਹਾਂ ਹਾਂ, ਇਹ ਕਹਿੰਦੇ ਆ,
ਜਿੰਨੀਆਂ ਗੱਲਾਂ ਉਹਨੇ ਮੂੰਹ ਵਾਰੀ ਵਾਰੀ ਰਿਪੀਟ ਗੱਲਾਂ ਕਰਨੀਆਂ ਹਨ। ਮੈਂ ਬਸ ਮੈਨੂੰ ਤਾਂ ਇਹ ਹੈ ਨਾ ਮੈਨੂੰ ਕੋਈ ਸਮਾਜ ਨਾਲ ਗਿਲਾ ਸ਼ਿਕਵਾ, ਨਾ ਮੇਰੇ ਪਿੰਡ ਨਾਲ ਗਿਲਾ ਸ਼ਿਕਵਾ, ਨਾ ਮੇਰਾ ਦੁਨੀਆਦਾਰੀ ਨਾਲ ਗਿਲਾ ਸ਼ਿਕਵਾ। ਮੈਂ ਆਪਦੀ ਜ਼ਿੰਦਗੀ ਜਿਉਣਾ ਅਤੇ ਜਿਉਣੀ ਹੈ, ਨਾ ਮੇਰੀ ਜ਼ਿੰਦਗੀ 'ਚ ਕੋਈ ਇੰਟਰਫੇਅਰ ਕਰਦਾ ਨਾ ਮੈਂ ਕਰਨ ਦਿੰਦਾ, ਹੈ ਨਾ। ਮੈਂ ਤਾਂ ਜਿੱਧਰ ਮੇਰਾ ਉੱਲੂ ਹੁੰਦਾ ਮੈਂ ਤਾਂ ਉੱਧਰ ਨੂੰ ਸਿੱਧਾ ਹੋ ਜਾਣਾ, ਹੈ ਨਾ। ਹੁਣ ਮੇਰਾ ਸਾਹਣ ਉੱਧਰਲੇ ਪਾਸੇ ਖੜਾ, ਮੇਰਾ ਆਨੰਦ ਹੈ, ਮੈਂ ਹੁਣ ਤੁਹਾਡੇ ਸਾਹਮਣੇ ਕਰਦਾ ਹੈ ਨਾ ਗੁੜ ਗੁੜ। ਆਪਾਂ ਹੁਣ ਕੁੜੀਆਂ ਨੂੰ ਦੇਖ ਕੇ ਗੁੜ ਗੁੜ ਕਰਾਈਏ ਉਹ ਗਲਤ ਗੱਲ ਹੁੰਦੀ ਹੈ, ਕਿਸੇ ਦੇ ਘਰ ਦੇ ਮੂਹਰੇ ਕਰਾਈਏ ਉਹ ਗਲਤ ਗੱਲ ਹੁੰਦੀ ਹੈ। ਹੁਣ ਸੜਕ 'ਤੇ ਜੇ ਮੈਂ ਆਪਦੇ ਨਜ਼ਾਰੇ ਲੈਂਦਾ ਜਾਂਦਾ ਮੈਂ ਕਿਸੇ ਨੂੰ ਡਿਸਟਰਬ ਤਾਂ ਨਹੀਂ ਕਰਦਾ ਨਾ। ਬਸ ਮੈਨੂੰ ਇਹ ਹੈ ਕੋਈ ਮੈਨੂੰ ਨਾ ਕਰੇ ਡਿਸਟਰਬ, ਮੈਂ ਕਿਸੇ ਨੂੰ ਨਹੀਂ ਕਰਦਾ ਗੱਲ ਖਤਮ। ਅੱਛਾ ਭਾਈ, ਜਿਹੜੀ ਹੱਥ ਦੇ ਵਿੱਚ ਸਟਿੱਕਰ ਰੱਖੀ ਹੋਈ ਹੈ ਤੁਸੀਂ ਘਰੇ ਵੀ ਤੁਹਾਡੇ ਕੋਲ 3-4-5, ਇਹ ਕਾਹਦੇ ਵਾਸਤੇ ਰੱਖੀ? ਫਿਰ ਇਹੀ ਤਾਂ ਗੱਲ ਹੈ, ਲੋਕ ਕੋਈ ਕੀ ਰੱਖਦਾ ਕੋਈ ਕੀ ਰੱਖਦਾ, ਫਿਰ ਉਹਨਾਂ ਮੇਰੇ 'ਚ ਫਰਕ ਕੀ ਰਹਿ ਗਿਆ? ਆਹ ਹੀ ਫਰਕ ਰਹਿ ਗਿਆ, ਆਹ ਸਟਿੱਕ ਆਪਣੇ ਕੋਲ ਨਜ਼ਾਰੇ ਆ ਨਾ, ਇਹ ਕੋਈ ਕਹਿ ਦਿੰਦਾ ਕਿਤੇ ਕਿਹਦੇ ਕੋਲ ਹੁੰਦੀ ਕੋਈ ਕੀ। ਹੁਣ ਮੈਨੂੰ ਬਾਬਾ ਬਹੁਤ ਆਉਂਦੇ, ਹੁਣ ਜੇ ਮੈਂ ਕੋਈ ਗੱਲ ਕਹਿ ਦਿੰਦਾ ਤੇ ਮੈਨੂੰ ਬਾਬਾ ਇਹ ਗਲਤ ਗੱਲ ਨਹੀਂ ਕਹਿਣਾ ਚਾਹੀਦਾ, ਆਪਾਂ ਉਹ ਚੀਜ਼ਾਂ ਦੇ ਯੋਗ ਹੀ ਨਹੀਂ, ਹੈ ਨਾ। ਇਹ ਹੁਣ ਮੈਂ ਸਮਾਜ ਨੂੰ ਐਂ ਕਹਿੰਦਾ ਵੀਰੇ ਤੁਸੀਂ ਮੈਨੂੰ ਲੁੱਚਾ ਆਖੋ, ਹੁਣ ਜਿਵੇਂ ਜਿਹੋ ਜਿਹੀ ਉਹਨਾਂ ਦਾ ਨਜ਼ਰੀਆ ਉਹ ਕਹਿ ਦਿੰਦੇ ਓਕੇ, ਹੈ ਨਾ। ਆਪਾਂ ਨੂੰ ਤਾਂ ਸਭ ਕੁਝ ਮਾਫ਼ ਹੈ, ਮੈਨੂੰ ਤਾਂ ਕੋਈ ਚੱਕਰ ਨਹੀਂ। ਮੈਂ ਤਾਂ ਇਹ ਕਹਿੰਦਾ ਵੀਰੇ ਮੈਨੂੰ ਤਾਂ ਜ਼ਿੰਦਗੀ ਜਿਉਣੀ ਹੈ, ਮੈਂ ਤਾਂ ਮੇਰੀ ਤਾਂ ਗੱਲ ਉੱਥੇ ਬੋਤੀ ਬੋਰਡ ਹੇਠਾਂ ਆ ਕੇ ਉਹੀ ਗੱਲ ਕਹਿਣੀ ਹੈ ਵੀ ਜ਼ਿੰਦਗੀ ਜਿਉਣਾ, ਜ਼ਿੰਦਗੀ ਜਿਉਣੇ ਹੈ, ਨਜ਼ਾਰੇ ਲਏ ਹੈ ਅਤੇ ਨਜ਼ਾਰੇ ਲੈਣੇ। ਇੱਥੇ ਲੋਕ ਉਲਝੇ ਪਏ ਆ, ਸਾਡੀ ਇੰਨੀ ਤਨਖਾਹ ਸਾਡੀ ਇੰਨੇ ਆ, ਜਿਨ੍ਹਾਂ ਦੀ ਤਨਖਾਹ ਵੱਧ ਆ ਨਾ ਅਤੇ ਜਿਹੜੇ ਲੋਕ ਵੀ ਸਾਡਾ ਆਏ ਆ ਅਤੇ ਆਏ ਆ ਉਹ ਲੋਕ ਆਪਦਾ ਫੁੱਬ ਕੇ ਦੱਸਦੇ ਆ ਸਾਡੇ ਦੀ 70,000 ਤਨਖਾਹ, ਸਾਡੇ ਦੀ 1,00,000 ਹੈ ਅਤੇ ਸਾਡੀ ਕੋਈ ਵੀ ਇਨਕਮ ਨਹੀਂ ਅਤੇ ਸਾਡੇ ਫਿਰ ਵੀ ਨਜ਼ਾਰੇ ਆ। ਸਾਡੀ ਰੀਸ ਕੌਣ ਕਰ ਲਊ? ਸਾਡੀ ਰੀਸ ਤਾਂ ਵਿਰਲਾ ਹੀ ਕਰੂਗਾ ਕੋਈ ਜਿਹਨੇ ਅਸਲ ਦੁੱਧ ਮਾਂ ਦਾ ਚੁੰਘਿਆ, ਠੀਕ ਹੈ। ਬਈ ਤੁਹਾਡਾ ਹੁਲੀਆ ਮੰਨ ਲਓ ਜਿਹੜੇ ਹਿਸਾਬ ਨਾਲ ਗੈਟਅਪ ਤੁਸੀਂ ਬਣਾਇਆ, ਹੈ ਨਾ, ਅਤੇ ਹੁਣ ਤੁਸੀਂ ਬਾਹਰ ਸੈਲੀਬ੍ਰਿਟੀ ਤੁਸੀਂ ਬਣ ਗਏ, ਕਦੇ ਤੁਹਾਨੂੰ ਗਾਣਿਆਂ 'ਚੋਂ ਫਿਲਮਾਂ 'ਚੋਂ ਆਫਰ ਨਹੀਂ ਹਾਲੇ ਤੱਕ ਵੀ ਆਓ ਯਾਰ ਸਾਡੇ ਆ ਜਾਓ? ਹਾਂ ਆਉਂਦੀ ਹੈ ਵੀਰੇ, ਮੇਰੇ ਪੈਸੇ ਨਹੀਂ ਭਰਦੇ ਵੀਰੇ, ਮੈਂ ਆਪਦੇ ਗਾਣੇ ਦਾ 30,000 ਲੈਣਾ। ਅੱਛਾ, ਪੀਤਲ ਆ ਤੁਹਾਨੂੰ ਮਹਿੰਗਾ ਹੋ ਗਿਆ? ਹਾਂ ਮਹਿੰਗੇ ਬਣੇ ਆ ਬਾਈ, ਉਹ ਬਾਈ ਆਪਾਂ 5,000-10,000 ਤਾਂ ਫਿਰ ਆਪਣੀ ਕੀ ਵੈਲਿਊ ਰਹੇਗੀ? ਫਿਰ ਆਪਾਂ ਤਾਂ ਆਮ ਹੀ ਝੋਟਿਆਂ 'ਚ ਆ ਗਏ, ਅਸਲ ਝੋਟਾ ਬਣੋ। ਆਪਾਂ ਤਾਂ ਝੋਟੇ ਬਣਨਾ, ਕੋਈ ਸੱਦੇ ਨਾ ਸੱਦੇ, ਆਪਾਂ ਕਿਹੜਾ ਬਾਈ ਕਿਸੇ ਦੇ 10,000 'ਤੇ ਬੈਠੇ ਹਾਂ ਜਾਂ 30,000 'ਤੇ ਬੈਠੇ ਹਾਂ? ਰੋਟੀ ਖਾਣੀ ਹੈ, ਰੋਟੀ ਜਿੱਥੇ ਮਰਜ਼ੀ ਜਾਵੜੇ ਸਾਹ, ਹੈ ਨਾ, ਰੋਟੀ ਖਾਣੀ ਆਪਾਂ। ਬਈ ਇਹ ਦੰਦਾਂ 'ਤੇ ਵੀ ਤੁਸੀਂ ਲਾਇਆ ਹੋਇਆ ਕੁਛ, ਹੈ ਨਾ, ਇਹ ਲਾਇਆ ਵੀਰੇ, ਇਹ ਵੀ ਮੇਰੇ ਇੱਕ ਦਿਨ ਮਨ 'ਚ ਆਏ, ਦਿਖਾ ਦਿੰਦੇ ਆਪਾਂ ਮਾੜਾ ਜੀ। ਇਹ ਵੀ ਕਿਸੇ ਦਿਨ ਮਨ 'ਚ ਆਏ, ਮੈਂ ਕਿਹਾ ਲਵਾਉਣ, ਇਹ ਮੇਰੇ ਰਿਸ਼ਤੇਦਾਰ ਨੇ ਲਾਏ ਆ, ਜੈਤੋ ਤੋਂ ਆ, ਡਾਕਟਰ ਬਹੁਤ ਵਧੀਆ ਅਤੇ ਆਪਣਾ ਭਰਾ ਉਹਨੇ ਲਾਇਆ। ਅਸਲੀ ਡਾਇਮੰਡ ਲੱਗੇ? ਹਾਂ ਹਾਂ ਵੀਰੇ, ਇਹ ਮੇਰਾ ਜਦੋਂ ਮਨ ਹੋਇਆ, ਨਹੀਂ ਅਸਲੀ ਨਹੀਂ, ਇਹ ਦੂਜੇ ਆ ਵੀਰੇ, ਐਵੇਂ ਮੈਂ ਗੱਪ ਮਾਰਦਾ, ਮੈਨੂੰ ਗੱਪ ਨਹੀਂ ਮਾਰਨਾ ਆਉਂਦਾ, ਠੀਕ ਹੈ। ਇਹ ਮੈਨੂੰ ਨਾਂ ਨਹੀਂ ਲੈਣਾ ਆਉਂਦਾ, ਹੁਣ ਮੈਂ ਤੁਹਾਨੂੰ ਕਹਿੰਦਾ ਵੀ ਮੇਰੇ ਆਹ ਲੱਗੇ, ਹੈ ਨਾ, ਮੈਨੂੰ ਗੱਪ ਨਹੀਂ ਮਾਰਨਾ ਆਉਂਦਾ। ਇਹ ਆ ਜਿਹੜੇ ਲਾਗੇ ਬਸ ਮੈਨੂੰ ਚੰਗੇ ਆ ਨਾ, ਇਹ ਭਾਵੇਂ ਕੁਛ ਵੀ ਹੈ, ਮੇਰੇ ਤਾਂ ਲਾਗੇ ਬਸ ਮੈਨੂੰ ਸੰਤੁਸ਼ਟੀ ਆ ਵੀ ਮੇਰੇ ਲਾਗੇ, ਕਿਸੇ ਦੇ ਲੱਗੇ ਨਹੀਂ ਬਾਈ। ਜਿਹਦੇ ਲੱਗਿਆ ਠੀਕ ਹੈ ਲਾਈ ਯਾਰ, ਆਪਾਂ ਤਾਂ ਲਵਾ ਵਾਲੇ, ਲੋਕਾਂ ਦੇ ਕਿਸੇ ਦੇ 1 ਲੱਗਦਾ, ਕਿਸੇ ਦੇ 2 ਲੱਗਦੇ ਆ, ਆਪਣੇ 4 ਲੱਗੇ ਆ, ਇਹੀ ਤਾਂ ਫਰਕ ਹੈ ਬਾਈ। ਗੱਲਾਂ ਤੁਹਾਡੀਆਂ ਬੜੀਆਂ ਹਾਸੇ ਵਾਲੀਆਂ, ਮਤਲਬ ਦਿਲ ਖੁਸ਼ ਹੁੰਦਾ ਤੁਹਾਡੇ ਨਾਲ ਗੱਲਬਾਤ ਕਰਕੇ। ਮਤਲਬ ਹੁਣ ਤੱਕ ਪੀਤੇ ਲੱਥ ਨੇ ਪੂਰੇ ਨਜ਼ਾਰੇ ਹੀ ਲਏ ਆ ਤੇ ਨਜ਼ਾਰੇ ਹੀ ਲੈਣੇ ਆ ਸਾਰੀ ਜ਼ਿੰਦਗੀ, ਯਾਰੀ ਲੈਣੇ ਵੀਰੇ। ਆਪਣੀ ਤਾਂ ਮੌਤ ਨਾਲ ਯਾਰੀ ਆ ਵੀਰੇ, ਮੈਂ ਕਫਨ ਤੇ ਮੌਤ ਦੀ ਬਹੁਤ ਸਤਿਕਾਰ ਕਰਦਾ ਵੀ ਉਹਨੇ ਆਉਣਾ, ਠੀਕ ਆ। ਲੋਕਾਂ ਵਾਂਗੂ ਨਹੀਂ ਆਪਾਂ ਮੌਤ ਨੂੰ ਭੁੱਲ ਕੇ ਤੇ ਜੀ ਆਏ ਤੇ ਆਏ, ਮੌਤ ਤੋਂ ਮੇਰੇ ਨਜ਼ਾਰੇ ਸ਼ੁਰੂ ਹੁੰਦੇ ਆ ਤੇ ਮੌਤ ਤੇ ਮੇਰੇ ਨਜ਼ਾਰੇ ਖਤਮ ਹੁੰਦੇ ਆ। ਅੱਛਾ ਬਾਈ, ਅੱਜ ਕੱਲ੍ਹ ਦੀ ਜਿਹੜੇ ਹਿਸਾਬ ਨਾਲ ਦੁਨੀਆ ਕਹਿੰਦੇ, ਦੁਨੀਆ ਰੰਗ ਬਿਰੰਗੀ ਹੈ, ਹੈ ਨਾ, ਸਾਰੇ ਵੱਖੋ ਵੱਖਰੇ ਜੀਣ ਦੇ ਲੋਕਾਂ ਦੇ ਢੰਗ ਹੈ, ਵੱਖੋ ਵੱਖਰੇ ਆਪਣੇ ਤੌਰ ਤਰੀਕੇ ਆ, ਤੁਹਾਡਾ ਸਿਸਟਮ ਥੋੜ੍ਹਾ ਜਿਹਾ ਅਲੱਗ ਆ ਸਾਰੀ ਦੁਨੀਆ ਨਾਲੋਂ। ਜਿਹੜੇ ਲੋਕ ਆ ਹੁਣ ਅੱਜ ਕੱਲ੍ਹ ਸਮਾਜ 'ਚ ਬਹੁਤ ਸਾਰੀਆਂ ਗੱਲਾਂ ਹੁੰਦੀਆਂ, ਆਪਾਂ ਡੇਲੀ ਸੁਣਦੇ ਹਾਂ, ਵਿਚਰਦੇ ਹਾਂ ਉਹ ਚੀਜ਼ਾਂ ਤੋਂ, ਮਤਲਬ ਜਿਹੜੇ ਹੋਰ ਸਮਾਜ ਨੂੰ ਤੁਸੀਂ ਦੇਖਦੇ ਹੋ, ਕੀ ਸੁਨੇਹਾ ਕੀ ਜਾਂਦਾ ਉਹਨਾਂ ਨੂੰ? ਮੈਂ ਇਹ ਕਹਿੰਦਾ ਵੀਰੇ, ਮੈਂ ਪਹਿਲਾਂ ਆਪਦੀ ਦੱਸਦੇ ਹਾਂ, ਕਿਸੇ ਦਾ ਪੁੱਤ ਨਹੀਂ ਮੈਂ ਨਸ਼ੇ 'ਤੇ ਲਾਉਂਦਾ। ਮੈਂ ਕਹਿੰਦਾ ਦੁਪਹਿਰੇ ਭੱਜੋ ਵੀਰੇ, ਐਕਸਰਸਾਈਜ਼ ਤੁਸੀਂ ਕਦੋਂ ਵੀ ਕਰ ਸਕਦੇ ਹਾਂ, ਦੁਪਹਿਰੇ ਸਾਈਕਲ ਚਲਾਓ, ਇਹ ਮੇਰੀ ਥਿੰਕਿੰਗ ਆ, ਹੈ ਨਾ। ਹੁਣ ਮੈਂ ਕਹਿੰਦਾ ਵੀਰੇ, ਰੁੱਖ ਲਾਉਣੇ ਚਾਹੀਦੇ, ਠੀਕ ਹੈ, ਕ੍ਰਾਂਤੀਕਾਰੀਆਂ ਨੂੰ ਯਾਦ ਕਰਿਆ ਕਰੋ, ਕ੍ਰਾਂਤੀਕਾਰੀਆਂ ਦੇ ਬੁੱਤ ਬਣਾਇਆ ਕਰੋ, ਨੋਰਮਲ ਲੋਕਾਂ ਦੇ ਬੁੱਤ ਨਾ ਬਣਾਓ। ਮੇਰੀ ਤਾਂ ਇਹ ਸੋਚ ਹੈ, ਰੁੱਖ ਲਾਓ। ਸਭ ਤੋਂ ਵੱਡਾ ਮੈਸੇਜ ਮੇਰਾ ਇਹ ਹੈ, ਧੀਆਂ, ਮੇਰੇ 3 ਭੈਣਾਂ ਬਾਈ ਖੁਦ, ਮੈਂ ਕਹਿੰਦਾ ਮੈਂ ਧੀ ਦਾ ਸਤਿਕਾਰ ਕਿਉਂ ਕਰਦਾ, ਮੇਰੇ ਆਪਦੇ 3 ਭੈਣਾਂ, ਅਤੇ ਧੀਆਂ ਨੂੰ ਜੰਮਣ, ਧੀਆਂ ਨੂੰ ਵਹੀਕਲ, ਕੁੜੀ ਨੂੰ ਨਾ ਆਪਣੇ ਲੋਕ ਪਰਦੇ 'ਚ ਰੱਖਦੇ ਆ ਵੀ 9 ਵਜੇ ਬਾਹਰ ਨਹੀਂ ਕੱਢਣਾ, ਕਿਉਂ ਉਹ ਜ਼ਿੰਦਗੀ ਨਹੀਂ ਜਿਉਂ ਸਕਦੀ ਬਾਈ ਯਾਰ। ਕੁੜੀ ਨੂੰ ਲੋਕ ਘਰ ਰੱਖ ਲੈਂਦੇ, ਮੁੰਡੇ ਨੂੰ ਸਾਰੀ ਦਿਹਾੜੀ ਤੂੰ ਵਾਰਾਗਰਦੀ ਕਰਦਾ ਰਹਿ। ਕੁੜੀ ਨੂੰ ਬਾਹਰ ਅੰਦਰ ਜਾਣਾ ਚਾਹੀਦਾ, ਗੱਡੀ ਕੁੜੀ ਨੂੰ ਫੜਾਉਣੀ ਚਾਹੀਦੀ ਹੈ, ਸਕੂਟਰ ਕੁੜੀ ਨੂੰ ਫੜਾਉਣਾ ਚਾਹੀਦਾ, ਟਰੈਕਟਰ ਕੁੜੀ ਨੂੰ। ਮੈਂ ਕਹਿੰਦਾ ਵੀ ਮੁੰਡੇ ਕੁੜੀ 'ਚ ਫਰਕ ਨਹੀਂ ਚਾਹੀਦਾ। ਮੈਂ ਤਾਂ ਵੀਰੇ ਕੁੜੀ ਨੂੰ ਲਾਈਕ ਕਰਦਾ ਵੀ ਕੁੜੀ ਨੂੰ ਧੀ ਜੰਮੇ। ਮੈਂ ਕਹਿੰਦਾ ਜਦੋਂ ਮੇਰਾ ਵਿਆਹ ਹੋ ਜਾਣ, ਮੇਰੇ 4 ਕੁੜੀਆਂ ਹੋ ਜਾਣ, ਮੈਨੂੰ ਪਤਾ ਲੱਗੂਗਾ ਪਿਓ ਦਾ ਰੁਤਬਾ ਕੀ ਹੈ ਅਤੇ ਕਿਵੇਂ ਜ਼ਿੰਦਗੀ ਹੰਢਾਈ ਜਾਂਦੀ ਹੈ, ਹੈ ਨਾ। ਮੈਂ ਤਾਂ ਇਹ ਕਹਿੰਦਾ ਜਿਹਨਾਂ
ਠੀਕ ਹੈ ਮੇਰਾ ਘਰ ਕੁੜੀਆਂ ਕਰਕੇ ਆ ਮੈਂ ਇਹ ਨਹੀਂ ਮੈਂ ਉਹਨਾਂ ਲਈ ਕਹਿੰਦਾ ਪਰ ਮੇਰੀ ਸੋਚ ਇਹ ਹੈ ਵੀ ਧੀ ਨੂੰ ਸਤਿਕਾਰ ਦਿਆ ਕਰੋ। ਅੱਛਾ ਪਿੱਛੇ ਬਾਈ ਲਾਸਟ ਦੇ ਵਿੱਚ ਜਾਂ ਕੋਈ ਤੁਹਾਡਾ ਕੋਈ ਫੇਵਰੇਟ ਡਾਇਲੋਗ ਹੋਵੇ ਜਿਹੜਾ ਤੁਸੀਂ ਅਕਸਰ ਬੋਲਦੇ ਹੋ ਜਾਂ ਤੁਸੀਂ ਕੋਈ ਸਟੰਟ ਕਰਦੇ ਹੋ ਵੀ ਉਹ ਚੀਜ਼ ਜ਼ਰੂਰ ਹੋ ਜੇ। ਮੈਂ ਦੋ ਸ਼ਬਦ ਦੇਣਾ ਚਾਹੁੰਦਾ ਦੁਨੀਆ ਨੂੰ ਵੀ ਇੱਕ ਤਾਂ ਤ੍ਰਿਸ਼ਨਾ ਵੀ ਮੇਰਾ ਆਵੇ ਹੁਣ ਮੇਰੀ ਤ੍ਰਿਸ਼ਨਾ ਫੁੱਲ ਮੈਂ ਰੰਗ 'ਚ ਨਜ਼ਾਰੇ ਹੈ ਇੱਕ ਤ੍ਰਿਸ਼ਨਾ ਇੱਕ ਇਹ ਹੈ ਵੀ ਨਾ ਜਿਹੜਾ ਆਪਾਂ ਜਦੋਂ ਨਜ਼ਾਰੇ ਲੈ ਕੇ ਬਹਿੰਦੇ ਹਾਂ ਕਿਤੇ ਉਦੋਂ ਨਜ਼ਾਰੇ ਲੈ ਕੇ ਉਦੋਂ ਵੀ ਖੁਸ਼ ਰਿਹਾ ਕਰੋ ਮੈਂ ਕੈਮਰੇ ਮੂਹਰੇ ਵੀ ਖੁਸ਼ ਹਾਂ ਮੈਂ ਆਪਦੀ ਜ਼ਿੰਦਗੀ ਵੀ ਖੁਸ਼ ਹਾਂ ਮੇਰੇ ਚਿਹਰੇ ਦੋ ਨਹੀਂ ਲੋਕਾਂ ਦੇ ਦੋ ਚਿਹਰੇ ਆ ਮੇਰੇ ਇੱਕ ਹੀ ਆ ਜਿਹੜਾ ਇੱਥੇ ਆ ਉਹ ਹੀ ਮੈਂ ਘਰੇ ਹਾਂ ਉਹ ਹੀ ਮੈਂ ਦੁਨੀਆਦਾਰੀ 'ਚ ਆਪਦੀ ਕੁਦਰਤ ਨੂੰ ਮੈਂ ਪਿਆਰ ਕਰਦਾ ਨਾ ਕਿਸੇ ਦੇ ਮੱਥਾ ਟੇਕਿਆ ਨਾ ਟੇਕਣਾ ਨਾ ਕਿਸੇ ਮਨੁੱਖ ਦੇ ਪੈਰੀਆਂ ਥਲਾਇਆ ਨਾ ਲਾਉਣੇ ਆ। ਹਾਂ ਇੱਕ ਚੀਜ਼ ਜ਼ਰੂਰ ਕਹਿਣਾ ਚਾਹੁੰਦਾ ਮੈਂ ਮਿੰਟੂ ਕੋਲੇ ਗਿਆ ਸੀ ਮਨੁੱਖ ਦੀ ਸੇਵਾ ਉਹਨਾਂ ਇੱਕ ਉਹ ਬੰਦਾ ਜਿਹੜਾ ਉੱਥੇ ਮੈਂ ਸਵਰਗ ਦੇਖਿਆ ਅਤੇ ਮੈਂ ਉੱਥੇ ਸਵਰਗ ਆ ਮੈਂ ਮੇਰਾ ਜਦੋਂ ਦਿਲ ਕਰਦਾ ਮੈਂ ਉੱਥੇ ਜਾਂਦਾ ਮੈਂ ਉਹ ਚੀਜ਼ ਨੂੰ ਲਾਈਕ ਕਰਦਾ ਵੀ ਯਾਰ ਦੁਨੀਆਂ 'ਤੇ ਜਿਉਂਦੇ ਇਨਸਾਨ ਐਂ ਇੰਨਾ ਚੰਗਾ ਇਨਸਾਨ ਮੈਂ ਆਪਦੀ ਜ਼ਿੰਦਗੀ 'ਚ ਨਹੀਂ ਦੇਖਿਆ। ਆਪਾਂ ਦਿਲੋਂ ਸਤਿਕਾਰਤ ਕਰਦੇ ਹਾਂ ਮਿੰਟੂ ਦਾ ਅਤੇ ਉਹਨਾਂ ਦੀ ਟੀਮ ਦਾ ਵੀ ਜਿਹੜੇ ਯਾਰ ਇੰਨਾ ਵਧੀਆ ਕੰਮ ਕਰਦੇ ਆ ਯਾਰ ਜਾਂ ਜਿੰਨੇ ਵੀ ਹੋਰ ਸਮਾਜ ਸੇਵੀ ਹੋਰ ਬਹੁਤ ਆਪਣੇ ਰਵੀ ਸਿੰਘ ਦਾ ਮੈਂ ਉਹਦੇ ਕਹਿਣ ਵਾਂਗੂ ਦਿਲ ਤੋਂ ਸਤਿਕਾਰ ਕਰਦਾ ਜਿਹਨੇ ਦੱਸਿਆ ਵੀ ਸਾਡੀ ਸਿੱਖ ਕੌਮ ਹੈਗੀ ਹੈ ਦਿਲੋਂ ਦਵਾ ਯਾਰ ਉਹਨੂੰ ਹੈ ਨਾ ਅਤੇ ਜਿਹੜੇ ਯੋਧੇ ਜੇਲ੍ਹਾਂ 'ਚ ਬੈਠੇ ਆਪਣੇ ਹੁਣ ਜਿਹੜੇ ਅੱਛਾ ਇੱਕ ਮੈਂ ਹੋਰ ਕਹਿਣਾ ਚਾਹੁੰਦਾ ਗੈਂਗਸਟਰ ਕਿਹਨੇ ਬਣਾਏ ਆ ਸਰਕਾਰਾਂ ਨੇ ਬਣਾਏ ਆ ਠੀਕ ਹੈ ਮੇਰੇ ਹਰੇਕ ਬੰਦਾ ਕਿਸੇ ਦੀ ਮਾਂ ਮਿਲਣ ਨੂੰ ਤਰਸਦੀ ਹੈ ਕਿਸੇ ਦੀ ਭੈਣ ਮਿਲਣ ਨੂੰ ਤਰਸਦੀ ਹੈ ਕਈ ਬੰਦਿਆਂ ਨੂੰ ਜਮਾਨਤ ਨਹੀਂ ਮਿਲਦੀ ਯਾਰ ਇਹ ਮਾੜੀ ਗੱਲ ਨਹੀਂ ਯਾਰ ਆਪਣਾ ਆਪਾਂ ਦੋ ਦਿਨ ਪਿੰਡ ਜਾਵੜੀਏ ਕਿਤੇ ਅਤੇ ਆਪਾਂ ਨੂੰ ਘਰ ਹੀ ਹੋ ਜਾਂਦੇ ਵੀ ਮੈਂ ਆਪਦੀ ਭੈਣ ਨੂੰ ਮਿਲਣਾ ਜਾਂ ਮਾਂ ਨੂੰ ਪਿਓ ਨੂੰ ਯਾਰ ਧੰਨ ਆ ਜਿਹੜਿਆਂ ਨੂੰ ਇੰਨਾ ਚਿਰ ਹੋਊਗਾ ਜੇਲ੍ਹਾਂ 'ਚ ਯਾਰ ਜਿੰਨੇ ਵੀ ਗੈਂਗਸਟਰ ਆ ਮੈਂ ਗੈਂਗਸਟਰ ਨੂੰ ਦਿਲੋਂ ਪਿਆਰ ਕਰਦਾ ਸਾਰਿਆਂ ਨੂੰ ਮੇਰੀ ਤਾਂ ਥੋੜ੍ਹੇ ਜਿਹੇ ਰਾਹ ਅੱਡ ਹੈ ਕਿਉਂ ਕਰਦਾ ਵੀਰੇ ਉਹ ਮਰਦ ਦੇ ਬੱਚੇ ਹੈ ਉਹ ਲੋਕਾਂ ਵਾਂਗੂ ਨਹੀਂ ਫੇਕ ਚਲਾਕੀਆਂ ਕਰਦੇ ਲੋਕ ਮੈਂ ਕਹਿੰਦਾ ਵੀ ਜਿਹਨੂੰ ਲੋਕ ਗਲਤ ਆਉਂਦੇ ਮੈਂ ਉਹਨਾਂ ਨੂੰ ਗਲਤ ਨਹੀਂ ਆਉਂਦਾ ਨਾ ਮੈਂ ਪੁਲਿਸ ਵਾਲਿਆਂ ਨੂੰ ਗਲਤ ਆਖਾਂ ਨਾ ਮੈਂ ਗੈਂਗਸਟਰਾਂ ਨੂੰ ਗਲਤ ਆਖਾਂ ਨਾ ਜਿਹੜੇ ਸਮਾਜ ਨੂੰ ਗਲਤ ਗੱਲ ਕਹਿੰਦੇ ਆ ਮੈਂ ਉਹਨਾਂ ਨੂੰ ਗਲਤ ਗੱਲ ਜ਼ਰੂਰ ਆਉਣਾ ਜਿਹੜੇ ਝੂਠੇ ਪੇਜ ਵਾਲੇ ਆ ਕਿਸੇ ਦੀ ਚੱਕ ਕੇ ਵੀਡੀਓ ਪਾ ਦਿੰਦੇ ਐਵੇਂ ਹੈ ਨਾ ਹੁਣ ਮੇਰੀ ਵੀਡੀਓ ਵੀ ਪਾਤੀ ਪਾਈ ਜਾਣ ਕਿਸੇ ਦੇ ਐਂ ਕਿਸੇ ਦੇ ਧਰ ਕੇ ਬਾਈ ਯਾਰ ਫੇਮ ਲੈਣੀ ਹੁਣ ਕੋਈ ਕਿਵੇਂ ਕਹਿ ਹੁਣ ਸਾਨੂੰ ਦੱਸਣਾ ਨਹੀਂ ਪੈਂਦਾ ਸੀ ਕੌਣ ਮੈਂ ਕਹਿੰਦਾ ਵੀਰੇ ਵੀ ਮੇਰੀ ਸੋਚ ਇਹ ਆ ਵੀ ਮਿਹਨਤ ਦਾ ਖਾਇਆ ਕਰੋ ਹੈ ਨਾ ਮਿਹਨਤ ਦਾ ਖਾਓ ਅਤੇ ਮਿਹਨਤ ਦਾ ਸਾਰਾ ਕੁਛ ਕਰੋ ਆਪਣੇ ਲੋਕ ਨਾ ਕਿਸੇ ਦੇ ਸਿਰ 'ਤੇ ਉੜਦੇ ਆ ਆਪਣੇ ਲੋਕ ਹੁਣ ਕਿੱਥੇ ਉਲਝ ਗਏ ਵੀ ਆਹ ਚੁੰਡ ਘੇਰ ਲਓ ਆਹ ਥਾਂ ਘੇਰ ਲਓ ਉੱਥੇ ਹੀ ਉਲਝੇ ਪਏ ਆਪਣੇ ਤਾਂ। ਅੱਛਾ ਬਾਈ ਤੁਸੀਂ ਵੀਡੀਓ ਦੀ ਗੱਲ ਕੀਤੀ ਹੈ ਤੁਹਾਡੀ ਇੱਕ ਵੀਡੀਓ ਮਤਲਬ ਵਾਇਰਲ ਵੀ ਹੋਈ ਸੀਗੀ ਜੋ ਅਮਨਦੀਪ ਕੋਟਕਪੂਰਾ ਹੈਗੀ ਉਹਨਾਂ ਦੇ ਪੇਜ 'ਤੇ ਤੁਹਾਡੀ ਵੀਡੀਓ ਪੈਂਦੀ ਹੈ ਉਹ ਕੀ ਆ ਪੂਰਾ ਮਾਮਲਾ ਉਹ ਦੱਸ ਦਿੰਦਾ ਵੀਰੇ ਮੈਂ ਕਿਸੇ ਦਾ ਜਵਾਬ ਨਹੀਂ ਦਿੰਦਾ ਹੁੰਦਾ ਆਪਣਾ ਰੁਤਬਾ ਥੋੜ੍ਹਾ ਜਿਹਾ ਹੋਰ ਹੀ ਹੈ ਪਰ ਇਹ ਮੇਰੇ ਵਧੀਆ ਕੁੜੀ ਆ ਉਹ ਇੱਕ ਉਹ ਮੇਰੇ ਪੰਜਾਬ ਦੀ ਧੀ ਹੈ ਜੇ ਉਹ ਕੋਈ ਵਧੀਆ ਕੰਮ ਕਰੀ ਜਾਂਦੀ ਹੈ ਹੈ ਨਾ ਹੁਣ ਮੈਂ ਉਹ ਭਾਵਾਂ ਕੁਛ ਵੀ ਮੇਰੀ ਪਿੱਠ ਪਿੱਛੇ ਕੁਛ ਕਰੇ ਮੈਨੂੰ ਉਹਦੇ ਨਾਲ ਮਤਲਬ ਹੀ ਨਹੀਂ ਮੇਰੇ ਨਾਲ ਅੱਧਾ ਘੰਟਾ ਜਾਂ ਘੰਟਾ ਅਸੀਂ ਕਿਤੇ ਸੇਵਾ ਕਰਨ ਜਾ ਵੜੇ ਮੇਰੇ ਨਾਲ ਗੁੱਡ ਆ ਮੈਂ ਤਾਂ ਉਹਨੂੰ ਗੁੱਡ ਹੀ ਆਖੂੰ ਹੈ ਨਾ ਹੁਣ ਅਸੀਂ ਉੱਧਰ ਸੇਵਾ ਕਰਨ ਗਏ ਹਾਂ ਕੋਟਕਪੂਰ ਇੱਥੇ ਆਸ਼ਰਮ ਆ ਬਾਬਾ ਮੈਂ ਨਾਂ ਭੁੱਲ ਗਿਆ ਬਾਬੇ ਦਾ ਉੱਥੇ ਬਿਰਧ ਆਸ਼ਰਮ ਆ ਉੱਥੇ ਸਾਡੀ ਸ਼ੋਟ ਅਸੀਂ ਉੱਥੇ ਕੰਬਲ ਵੰਡੇ ਅਸੀਂ ਕਿਹਨੂੰ ਦੱਸੀਏ ਹੁਣ ਉਹ ਕੁੜੀ ਨੇ ਚੱਲ ਆਪਦੇ ਪੇਜ 'ਤੇ ਪਾਤਾ ਮੈਂ ਨਹੀਂ ਐਂ ਸ਼ੋਅ ਕਰਦਾ ਹੁੰਦਾ ਵੀ ਅਸੀਂ ਕੰਬਲ ਵੰਡਤੇ ਹੀ ਜੁੱਤੀਆਂ ਵੰਡਤੀਆਂ ਗਲਤੀਆਂ ਮੈਥੋਂ ਵੀ ਹੋਈਆਂ ਵੀਆਂ ਮੈਂ ਐਵੇਂ ਸੋਸ਼ਲ ਮੀਡੀਆ 'ਤੇ ਕਈ ਚੀਜ਼ਾਂ ਪਾ ਦਿੰਦਾ ਹੁੰਦਾ ਵੀ ਮੈਂ ਸੇਵਾ ਕਰਦਾ ਵੀਰੇ ਮੇਰੀ ਮਨ ਮੇਰੀ ਸੋਚ ਇਹ ਹੈ ਵੀ ਯਾਰ ਦੱਸੋ ਨਾ ਕਿਸੇ ਨੂੰ ਸੇਵਾ ਕਰਨੀ ਹੈ ਠੀਕ ਹੈ ਕੋਈ ਲੋਕ ਪੋਸਟ ਸਾਡੀ ਲੋਕ ਪੋਸਟਰਾਂ 'ਚ ਫੋਟੋ ਮੰਗਦੇ ਆ ਅਸੀਂ ਲਵਾਉਂਦੇ ਨਹੀਂ ਅਸੀਂ ਕਿਹਾ ਬਾਈ ਮੇਰੀ ਥਾਂ 'ਤੇ ਜਦੋਂ ਕੋਈ ਸਮਾਜ ਸੇਵੀ ਹੁੰਦਾ ਮੈਂ ਕਹਿ ਦਿੰਦਾ ਬਾਈ ਭਗਤ ਸਿੰਘ ਦੀ ਲਾ ਦੇ ਸਾਡੀ ਫੋਟੋ ਸਾਨੂੰ ਦੱਸਣਾ ਹੀ ਨਹੀਂ ਮੈਂ ਇੱਥੇ ਲੋਕ ਕਹਿੰਦੇ ਆ ਸਾਡੀ ਫੋਟੋ ਐਡੀ ਲਾ ਦੇ ਬਾਈ ਜੇ ਅਸੀਂ ਐਂ ਪੋਸਟਰਾਂ 'ਤੇ ਫੋਟੋ ਸਾਡੀ ਤਾਂ ਉਹਦੇ ਨਾਲ ਜਾਂ ਤਾਂ ਡੈਨ ਬਰਜੇਰੀ ਨਾਲ ਲੱਗੂਗੀ ਅਤੇ ਜਾਂ ਸਾਡੀ ਲੱਗੂਗੀ ਰਵੀ ਸਿੰਘ ਨਾਲ ਫੋਟੋ ਅਤੇ ਜਾਂ ਸਾਡੀ ਲੱਗੂਗੀ ਭਗਤ ਸਿੰਘ ਨਾਲ ਫੋਟੋ ਸਾਡੀ ਤਾਂ ਉਹਨਾਂ ਨਾਲ ਫੋਟੋ ਲੱਗੂ ਜਿਨ੍ਹਾਂ ਨੂੰ ਲੋਕ ਤਰਸਦੇ ਆ ਠੀਕ ਹੈ ਅਤੇ ਜਾਂ ਸਾਡੀ ਫੋਟੋ ਲੱਗੂਗੀ। ਅੱਛਾ ਨਾ ਅੱਜ ਮੈਨੂੰ ਉਹ ਲੈਣਾ ਯਾਦ ਆ ਰਹੀ ਨੇ ਕਹਿੰਦੇ ਫੀਲਿੰਗਾਂ ਤਾਂ ਲੈਂਦੇ ਹੋਣੇ ਹੋਰ ਗੋਰੀਏ ਯਾਰ ਤਾਂ ਨਜ਼ਾਰੇ ਲੈਂਦੇ ਆ ਅਤੇ ਬਾਈ ਸੱਚੀ ਨਜ਼ਾਰੇ ਲੈਂਦਾ ਫੁੱਲ ਨਜ਼ਾਰੇ ਆ ਹੁਣ ਵੀ ਨਜ਼ਾਰਿਆਂ ਦੇ ਆ ਚਾਹ ਦਾ ਕੌਲਾ ਬਾਈ ਨੇ ਪੀ ਲਿਆ ਇੱਕ ਹੋਰ ਪੀਣਾ ਜਾ ਕੇ ਮਾਂ ਦੇ ਹੱਥ ਦੀ ਚਾਹ ਕਿਤੇ ਜਾਵੜੀਏ ਬਾਈ ਚਾਹ ਪੀਂਦੇ ਆ ਯਾਰ ਆਪਾਂ ਨੂੰ ਕੋਈ ਦੋ ਗੱਲਾਂ ਕੋਈ ਸਬੂਤ ਕਰਦੇ ਪੀਤਾ ਨਸ਼ਾ ਕਰਦਾ ਪੀਤਾ ਗਲਤ ਕੰਮ ਕਰਦਾ ਆਪਾਂ ਦੁਨੀਆਦਾਰੀ ਪਹਿਲਾਂ ਹੀ ਮੈਂ ਤਾਂ ਪਾਸੇ ਹਾਂ ਆਪਾਂ ਹੋਰ ਵੀ ਪਾਸੇ ਹੋ ਜਾਵਾਂਗੇ। ਅੱਛਾ ਅਸਲ ਦੇ ਵਿੱਚ ਬਾਈ ਦੀ ਇੰਟਰਵਿਊ ਕਰਨ ਦਾ ਮੇਨ ਕਾਰਨ ਕੀ ਹੈ ਕਿ ਇਹ ਲੋਕਾਂ ਨੂੰ ਦੱਸਣਾ ਕਿ ਅਸਲ ਦੇ ਵਿੱਚ ਨਾ ਲੋਕ ਅੱਜ ਕੱਲ੍ਹ ਬੜਾ ਕਨਫਿਊਜ਼ ਹੋ ਗਏ ਆਪਣੀ ਲਾਈਫ ਦੇ ਵਿੱਚ ਜ਼ਿੰਦਗੀ ਦੇ ਵਿੱਚ ਲੋਕ ਨਾ ਤਾਣੀ ਹੈ ਜਿਹੜੀ ਜ਼ਿੰਦਗੀ ਦੀ ਬੜੀ ਉਲਝੀ ਹੋਈ ਹੈ ਚਾਹੇ ਉਹ ਕੰਮ ਕਾਰ ਨੂੰ ਲੈ ਕੇ ਹੋਵੇ ਚਾਹੇ ਉਹ ਘਰ ਦੀਆਂ ਪਰੇਸ਼ਾਨੀਆਂ ਕਰਕੇ ਹੋਵੇ
ਚਾਹੇ ਕੋਈ ਰਿਸ਼ਤਿਆਂ ਦੇ ਵਿੱਚ ਮਨ ਮੁਟਾਵ ਜਿਹੜਾ ਆਉਂਦਾ ਉਹਨਾਂ ਕਰਕੇ ਹੋਵੇ ਅਤੇ ਜ਼ਿੰਦਗੀ ਦੀ ਤਾਣੀ ਬਹੁਤ ਜ਼ਿਆਦਾ ਉਲਝੀ ਪਈ ਹੈ। ਪਰ ਅਸਲ ਦੇ ਵਿੱਚ ਇਹ ਜ਼ਿੰਦਗੀ ਨੂੰ ਅਸੀਂ ਕਿਸ ਤਰ੍ਹਾਂ ਇੰਜੋਏ ਕਰ ਸਕਦੇ ਹਾਂ, ਕਿਸ ਤਰ੍ਹਾਂ ਜਿਹੜੀ ਸਾਨੂੰ ਉਹ ਰੱਬ ਨੇ ਜਿਹੜੀ ਸਾਨੂੰ ਜ਼ਿੰਦਗੀ ਦਿੱਤੀ ਹੈ ਕਿਸ ਤਰ੍ਹਾਂ ਅਸੀਂ ਉਹਨੂੰ ਬਿਹਤਰੀਨ ਬਣਾ ਸਕਦੇ ਹਾਂ, ਕਿਸ ਤਰ੍ਹਾਂ ਨਜ਼ਾਰੇ ਲੈ ਸਕਦੇ ਹਾਂ, ਕਿਸ ਤਰ੍ਹਾਂ ਸਾਰੀਆਂ ਟੈਨਸ਼ਨਾਂ ਪਰੇਸ਼ਾਨੀ ਬੋਝ ਇੱਕ ਸਾਈਡ 'ਤੇ ਰੱਖ ਕੇ ਇੱਕ ਅਲੱਗ ਦੁਨੀਆ 'ਤੇ ਅਸੀਂ ਜੀ ਸਕਦੇ ਹਾਂ। ਅਤੇ ਅੱਜ ਇਹ ਬਾਈ ਪ੍ਰਤੱਖ ਤੁਹਾਨੂੰ ਦਿਖਾਉਂਦਾ ਕਿ ਅਸਲ ਦੇ ਵਿੱਚ ਕਿਵੇਂ ਜ਼ਿੰਦਗੀ ਅਸੀਂ ਮਾਣ ਸਕਦੇ ਹਾਂ। ਸੋ ਇਹ ਸੀ ਅੱਜ ਦੀ ਖਾਸ ਨਿਊਜ਼ ਤੁਹਾਡੇ ਲਈ। ਤੁਸੀਂ ਸਾਡੇ ਨਾਲ ਜੁੜਿਓ ਦਾ ਸਿਟੀ ਹੈਡਲਾਈਨ, ਤੁਹਾਡਾ ਦੋਸਤ ਗਗਨ ਸਮਾਤ, ਨਾਲ ਕੈਮਰਾਮੈਨ ਪ੍ਰਿੰਸ ਕੁਮਾਰ।